अस्सलाम वालेकुम नाज़रीन, टी टाइम में खुश आमदीद। उम्मीद करता हूँ आप सब भी खुश आमदीद होंगे। मुंह जोड़ने के लिए चलो, खैर वादे घाटे चल देने। साढ़े नाल यूसी वड्डा फ्रेम, ओहो दहशतबाजी, चस्कौले मजे, फुल शशका तेरी, खैर अखा बम्बे, राती कोई नहीं जंदी, फियाज टक्कर। फियाज टक्कर वाली फिल्म देखी, बड़ा करैक्टर जिहड़ा फियाज टक्कर हुंदा, टक्कर मार के छेड दिंदा चीज़ां, ते ओह ना एक बंदा आ रहा हुंदा इंज करके इत्थे आ जांदा, ते ओह टक्कर मार के कंध छेड़ दिंदा, कंध छेड़ता ही तो बंदा कहता यार इतने फियाज टक्कर कौन है। अब ये पुन्ने इतनी दीवार गिरा दी टक्कर मार के अभी भी तो पूछ रहा है फियाज टक्कर कौन। अब उन्हें लगे लू वो सामने टक्कर मार के कंध छेड़ता, उन्होंने कहता यार इतने फियाज टक्कर कौन। यूसी यूसी पहलवान, यूसी बड़े दिन बाद नादरीन तेन वेखन लगे ने। हाँ जी यूसी, वैसे मतलब जिदा महल च तेरी टौर टप्पा वा, गलबात आ, लोग तेन बच्चा बच्चा जानता वा, कदी जेन नहीं बनया के मैं इलेक्शन ते खलोवां? की याद कराता सार इलेक्शन दा, इलेक्शन दा और मैं की याद करा। ये भी बड़ा वड्डा हादसा होया तुहाडे भरा नाल। अच्छा जी, वड्डे काम होए ने। काम तेरा छोटा कोई भी नहीं है सार जी। इलेक्शन दे मामले दे विच मेना हादसा होया कि मैं जेन बना लिया की इलेक्शन लड़ना है। की आपे ही बना लिया या लोगों ने चुक? नहीं, ऐलान हो पिया ना महल्ले च, ऐलान हो गया कि वो इलेक्शन होने लगे है। ਐਲਾਨ ਹੁੰਦਾ ਮਹੱਲੇ ਚ ਇਲੈਕਸ਼ਨ? ਕਿਹੜੇ ਮਹੱਲੇ ਚ ਰਹਿੰਦਾ ਤੂੰ? ਜਿਸ ਮਹੱਲੇ ਚ ਰਹਿੰਦਾ 25 ਜਾਣੇ ਆ। ਤੈਨੂੰ ਮੈਂ 36,000 ਵਾਰੀ ਕਿਹਾ ਵਾ, ਉਹਨੂੰ ਥੋੜਾ ਜਿਹਾ ਸਕ੍ਰਿਪਟ ਪਹਿਲੇ ਯਾਦ ਕਰਾ ਯਾਰ। ਟੀਵੀ ਤੇ ਦੱਸਿਆ ਤੈਨੂੰ ਮੈਂ 50,000 ਵਾਰੀ ਬਕਵਾਸ ਕੀਤੀ ਯਾਰ। ਉਹਨੂੰ ਇਲੈਕਸ਼ਨ ਦਾ ਕਹਿਣਾ ਨਾ, ਉਹਨੂੰ ਥੋੜਾ ਜਿਹਾ ਤਾਂ ਦੱਸ ਦਿਆ ਕਰ ਕਿ ਮਾਮਾ ਐਲਾਨ ਨਹੀਂ ਹੁੰਦਾ, ਉਹ ਐਲਾਨ ਕਰਾਉਣਾ ਫੌਜ ਕੀ ਹੋਈ ਹੈ खलो गए। चलो ऐलान होया गुलजारी हुंदा सी, सेम एसी, लेकिन सिर्फ एसी तो एक फर्क सी कि उहदे कोलों स्मैल नहीं सी आउंदी, मतलब वो नहाउंदा भी सी। स्मैल तां मेरे को भी नहीं आ रही। नहीं अपने आप नूं नहीं आउंदी दी, तूं आप सुंघिया, अपने आप नूं नहीं आउंदी। जिद्दी मर्जी अच्छी परफ्यूम होवे जां स्मैल गंदी बैड अच्छी होवे, ਸਾਜੀ ਆਪਣੇ ਆਪ ਨੂੰ ਥੋੜ੍ਹੀ ਦੇਰ ਬਾਅਦ ਨਹੀਂ ਆਉਂਦੀ। ਐਡੇ ਮੁਰਗੀਆਂ ਦੀ ਗੱਡੀ ਦੇ ਪਿੱਛੇ ਖਲੋਤੇ ਹੁੰਦੇ, ਉਹਨੂੰ ਪੁੱਛੀ ਉਹਨਾਂ ਦੀ ਮੈਂ ਮਰੀ ਹੁੰਦੀ ਚਲੋ ਦੱਸੋ ਜੀ ਇਲੈਕਸ਼ਨ ਤੇ ਖਲੋ ਗਿਆ ਸਾਜੀ। 90 ਦਿਨਾਂ ਬਾਅਦ ਇਲੈਕਸ਼ਨ ਸੀ। ਕਿੰਨੇ ਦਿਨਾਂ ਬਾਅਦ? 90 ਦਿਨਾਂ ਬਾਅਦ। 90 ਦਿਨ ਕਿੰਨੇ ਮਹੀਨੇ ਬਣਦੇ? 3 ਮਹੀਨੇ। 3 ਮਹੀਨੇ ਬਣਦੇ? 3 ਮਹੀਨੇ। ਅੱਛਾ ਛੁੱਟੀਆਂ ਚ 3 ਮਹੀਨੇ ਬਾਅਦ ਇਲੈਕਸ਼ਨ? ਇਹ ਤੂੰ ਇਲੈਕਸ਼ਨ ਪਿੱਛੋਂ ਲੈ ਕੇ ਆਇਆ ਕਿਤੋਂ ਯਾਰ? ਟੀਵੀ ਤੇ ਐਲਾਨ ਹੋਇਆ90 ਦਿਨਾਂ ਬਾਅਦ ਇਲੈਕਸ਼ਨ ਹੋਣਾ ਪੂਰੇ ਪਾਕਿਸਤਾਨ ਚ। ਕਿੰਨੇ ਵੋਟਰ ਆਏ ਸੀਗੇ ਟੋਟਲ? ਪਤਾ ਨਹੀਂ ਭਾਈ, ਕੀ ਨਾਂ ਰੱਖਿਆ ਇਲੈਕਸ਼ਨ? ਦਾਨਿਸ਼ ਯਾਰ, ਯੂਸੀ ਵੱਡੇ ਇਲੈਕਸ਼ਨ ਦਾ ਨਾਂ ਦਾਨਿਸ਼ ਆ, ਛੋਟੇ ਦਾ ਨਾਂ ਅਬਾਸ। ਅੱਛਾ ਹੁਣ ਅਸੀਂ ਨਾ ਥੋੜਾ ਥੋੜਾ ਯੂਸੀ ਨਾਲ ਸ਼ੁਗਰ ਮੇਲਾ ਵੀ ਕਰਨ ਲੱਗ ਪਏ ਭਰਾ। ਆਫਰ ਦਿੱਤੀ ਹੋਈ ਹੈ ਤੁਹਾਨੂੰ? ਅੱਛਾ ਜੀ, ਅੱਛਾ ਜੀ ਯੂਸੀ ਸਾਜੀ, ਇਲੈਕਸ਼ਨ ਦਾ ਰੌਲਾ ਪੈ ਗਿਆ ਮਹੱਲੇ 'ਚ। ਅੱਛਾ, ਤੇ ਮੈਂ ਇੱਕ ਬੰਦਾ ਮੈਨੂੰ ਕਹਿੰਦਾ ਯਾਰ ਯੂਸੀ, ਇੱਕ ਮਿੰਟ ਉਸਤਾਦ ਜੀ, ਅਬਾਈ ਕੀ ਹੁੰਦਾ?
अबाई भाई जंगल के खोते बाद में पूछ लेंगे। अबाई मतलब जेड़ा पुरखां दा हुंदा कि मैं मेरा अबाई जिथे आबाद होए जिथों सी फर्स्ट आबादी साडी वधी आबाद जिथों सी होए उहनूं कहिंदे अबाई गांव अबाई इलेक्शन जो तां अज तुहानूं पता ना एक हुंदा अमाई एक हुंदा अबाई अबाई जेड़ा जिथे अम्मा होई होवे उह अमाई जिथे अब्बा होवे उह अबाई अबाई ते जिथे चाचा होवे उह चचाई अपना शौक सी ਯਾ ਕਿ ਮਹੱਲੇ ਵਾਲੇ ਹੁੰਦਾ ਨਾ ਕਿਸ ਟਾਈਮ ਕਾ ਯਾਰ ਜਿੱਦਾਂ ਮੈਂ ਤੁਹਾਨੂੰ ਗੁਲਜ਼ਾਰੀ ਦੀ ਗੱਲ ਦੱਸੀ ਉਹ ਵੀ ਖਲੋਤਾ ਸੀ ਉਹਨਾਂ ਵਿਚਾਰਿਆਂ ਨੂੰ ਪੋਲਿੰਗ ਸਟੇਸ਼ਨ ਦੇ ਉੱਪਰ ਉਹਨੂੰ ਗੋਲੀ ਵੱਜ ਗਈ ਸੀ ਉਸਤਾਦ ਜੀ ਮੇਰਾ ਤਾਂ ਕੋਈ ਐਸਾ ਤਰੀਕੇਕਾਰ ਉਹਦਾ ਵੀ ਨਹੀਂ ਸੀ ਮੈਨੂੰ ਸ਼ੌਕ ਨਹੀਂ ਸੀ ਹੈਗਾ ਅੱਛਾ ਫਿਰ ਅਸਲ ਦੇ ਵਿੱਚ ਜਿੱਦਾਂ ਮਹੱਲੇ 'ਚ ਮੇਰੀ ਬਣੀ ਸੀ ਨਾ ਹਰ ਬੰਦਾ ਮੈਨੂੰ ਜਾਣਦਾ ਸੀ ਯੂਸੀ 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 ਜਿੰਨੇ ਬਜ਼ੁਰਗ ਸੀ ਉਹਨਾਂ ਸਾਰਿਆਂ ਨੇ ਆਣ ਕੇ ਮੇਰੇ ਪੈਰਾਂ 'ਚ ਆਪਣੇ ਦੁਪੱਟੇ ਸਿੱਟ ਦਿੱਤੇ ਕਿੰਨੇ ਬੱਚੇ ਜਿੰਨੇ ਵੀ ਸੀ ਉਹ ਪੱਗਾਂ ਮੇਰੇ ਪੈਰਾਂ 'ਚ ਸਿੱਟਣ ਲੱਗ ਪਏ ਬੱਚੇ ਹਾਂ ਕਿ ਯੂਸੀ ਭਾਈ ਜਿਹੜਾ ਦਿਲ ਕੀਤਾ ਮੈਨੂੰ ਦੋ ਤਿੰਨ ਚਾਰ ਸਿਆਣੇ ਠਾ ਠਾ ਸਿੱਟਣ ਲੱਗ ਪਏ ਉਹ छे लफज ने केड़ा क्या उन्होंने साडी मायूसी तू आ यूसी पांच लफज ने यार नारा बन गया उस टाइम अच्छा साडी मायूसी दूर करेगा यूसी साडी मायूसी दूर करेगा यूसी रौला पै गया उत्थे हर पासे ਹੁਣ ਮੈਂ ਸੇਂਚ ਸੋਚਿਆ ਮੈਂ ਕਿਹਾ ਯਾਰ ਇਹਨਾਂ ਦੀ ਸੇਵਾ ਵੀ ਕਰਨੀ ਚਾਹੀਦੀ ਸੇਂਚ ਸੋਚਿਆ ਉਹ ਭਾਜੀ ਜ਼ੇਨ ਚ ਸੋਚਿਆ ਤੌਰ ਤੂੰ ਕਸਮੇ ਪਿੱਛੇ ਕਰਕੇ ਦੇਖ ਲੈ ਤੂੰ ਸੇਣ ਕਿਹਾ ਸਰ ਜੀ ਉਹਨਾਂ ਨੂੰ ਤੁਸੀਂ ਪਰੇਸ਼ਾਨ ਨਾ ਕਰਿਆ ਕਰੋ ਯੂਸੀ ਸਾਹਿਬ ਨੇ ਸਿੱਧਾ ਮੇਰੀ ਸਟੋਰੀ ਅੱਛਾ ਮੈਨੂੰ ਬੜੇ ਲੋਕਾਂ ਨੇ ਕਿਹਾ ਯਾਰ ਤੁਸੀਂ ਵਿੱਚ ਨਾ ਬੋਲਿਆ ਕਰੋ ਲਓ ਜੀ ਮੈਂ ਹੁਣ ਵਿੱਚ ਬੋਲਣਾ ਹੀ ਨਹੀਂ ਹੁਣ ਤੁਸੀਂ ਆਪੇ ਹੀ ਗੱਲ ਕਰਨੀ ਹੈ ਮੇਰੀ ਨਹੀਂ ਨਹੀਂ ਤੁਸੀਂ ਬੋਲਣਾ ਵਿੱਚ ਨਹੀਂ ਮੈਂ ਹੁਣ ਬੋਲਣਾ ਹੈਗਾ ਨਾ ਨਾ ਮੈਂ ਬੋਲਣਾ ਨਹੀਂ ਮੇਰੀ ਜਵਾਜ਼ ਆ ਜੀ ਤੇ ਗੱਲ ਨਹੀਂ ਤੁਸੀਂ ਨਾ ਬੋਲਣਾ ਤੇ ਇਹਨਾਂ ਚ ਕਿਸੇ ਨਹੀਂ ਜੀ ਬੋਲਣਾ ਨਹੀਂ ਮੈਂ ਬੋਲਣਾ ਹੀ ਨਹੀਂ ਤੁਹਾਡੀ ਮਿਹਰਬਾਨੀ ਯੂਸੀ ਸਾਹਿਬ ਹੁਣ ਤੁਸੀਂ ਗੱਲ ਸੁਣਾਉਣੀ ਆ ਮੈਂ ਵਿੱਚ ਜੇ ਬੋਲ ਪਿਆ ਤਾਂ ਤੂੰ ਫੇਰ ਗੱਲ ਕਰੀ ਭਾਈ ਮਾੜੀ ਜੀ ਵੀ ਗੱਲ ਕਰੋ ਅਗਲੇ ਕਹਿਣ ਲੱਗ ਪੈਂਦਾ ਯਾਰ ਜਾਨੀ ਕਿ ਵਿੱਚ ਬੋਲਦਾ ਇਸ ਤੋਂ ਮੈਂ ਫੈਸਲਾ ਕਰ ਲਿਆ ਭਾਈ ਮੈਂ ਵਿੱਚ ਬੋਲਣਾ ਹੀ ਵਿੱਚ ਬੋਲ ਕੇ ਵੀ ਛਿੱਤਰ ਖਾਣੇ ਨਾ ਬੋਲ ਕੇ ਉਹਦੇ ਨਾਲੋਂ ਬੰਦਾ ਚੁੱਪ ਹੀ ਰਹਿ ਜਾਵੇ ਠੀਕ ਹੈ ਜੀ ਭਾਜੀ ਫਾਇਦਾ ਹੀ ਕੋਈ ਨਹੀਂ ਗਾ ਵਿੱਚ ਬੋਲਣ ਦਾ ਵੀ ਇੱਕ ਅਗਲੇ ਨੂੰ ਸਿਆਣੀ ਗੱਲ ਦੱਸੋ ਦੂਜਾ ਅਗਲਾ ਕਹਿੰਦੇ ਵਿੱਚ ਬੋਲਦੇ ਨੇ ਔਰ ਨਾਦਰੀ ਵੀ ਤਾਂ ਮਤਲਬ ਵਿੱਚ ਵਿੱਚ ਮੈਂ ਖੇਤ ਸਵਾਹ ਬੋਲਦਾ ਮੈਂ ਲਾਣਤ ਨਹੀਂ ਭੇਜਦਾ ਵਿੱਚ ਬੋਲਣ ਤੇ ਸਾਰੇ ਮੇਰਾ ਬੋਲਣਾ ਵਿੱਚ ਬੋਲਣਾ ਮੈਂ ਕਾ ਤੋ ਬੋਲਣਾ ਵਿੱਚ ਨਾਲੇ ਤੁਸੀਂ ਕਈ ਜਾਣ ਦੇ ਤੁਸੀਂ ਨਾਲੇ ਚੁੱਪ ਵੀ ਨਹੀਂ ਕਰਨ ਦੇ ਇੱਕ ਮਿੰਟ ਚੁੱਪ ਕਰ ਜਾਓ ਕਿਦੋਂ ਮੈਂ ਬੋਲਿਆ ਹੁਣ ਸਾਜੀ ਬੋਲੀ ਜਾਣ ਦੇ ਹੋ ਤੁਸੀਂ ਮੈਂ ਕੋ ਗੱਲ ਕੀਤੀ ਮੈਂ ਯਾਰ ਗੱਲ ਕਰ ਹਾਂ ਨਾ ਬੋਲਿਆ ਕਰੋ ਵਿੱਚ ਤੁਸੀਂ ਸਾਰੇ ਉਹ ਜਿਹੜਾ ਲੱਗਾ ਇਹਨੂੰ ਲੱਗਾ ਰਹਿਣਾ ਤੁਸੀਂ ਪੂਰੀ ਸਟੋਰੀ ਸੁਣੋ ਤੁਸੀਂ ਹੁਣ ਵੀ ਵਿੱਚ ਐਡਵਾ ਕਰੀ ਜਾਣੀ ਹੈ ਯਾਰ ਸਾਰਿਆਂ ਨੇ ਇੰਟਰੈਪਸ਼ਨ ਕਰੀ ਜਾਣੀ ਯਾਰ ਚੁੱਪ ਕਿੱਥੇ ਹੁਣ ਤੁਸੀਂ ਸ਼ੁਰੂ ਹੋ ਗਏ ਮੈਂ ਨਹੀਂ ਮੈਂ ਤਾਂ ਪਾਇਆ ਜੇ ਕਵਰ 'ਚ ਢੋਲ ਰੱਖਿਆ ਹੁੰਦਾ ਮੈਨੂੰ ਗੱਲ ਕਰ ਲੈਣ ਦੇ ਮੇਰੀ ਧੁਨ ਲਵਾ ਦੇ ਚੁੱਪ ਰਹਿ ਗਈ ਬਦਨਾਮ ਵਾਲੀ ਸ਼ਰਟ ਪਾ ਕੇ ਆ ਗਿਆ ਤੂੰ ਇੱਥੇ ਨਾਲ ਲਾਉਣ ਆਇਆ ਸੀ ਮੇਰੀ ਮਰਜ਼ੀ ਇੰਜ ਕਰਕੇ ਨਾ ਪੂਰਾ ਮੱਲਾ ਤਰਲੇ ਮਿੰਤਾਂ ਸਾਡੀ ਮਯੂਸੀ ਤੂੰ ਆ ਯੂਸੀ ਸਾਡੀ ਮਯੂਸੀ ਤੂੰ ਆ ਯੂਸੀ ਸਾਡੀ ਮਯੂਸੀ ਦੂਰ ਕਰੇਗਾ ਯੂਸੀ ਹਾਂਜੀ ਆਹੀ ਨਾਰਾ ਸੀ ਤਿੰਨ ਵਾਰੀ ਲੈਣ ਸਿੱਧੀ ਕਰਾਈ ਉਹ ਪਿੱਕੇ ਰਾਈਟਰਾਂ ਤੇ ਸਾਡੀ ਮਯੂਸੀ ਦੂਰ ਕਰੇਗਾ ਸਾਜੀ ਇਹਦਾ ਰੈਟਰ ਨਹੀਂ ਸਹੀ ਹੈਗਾ ਯਾਰ ਜਾ ਅੱਛਾ ਸਾਜੀ ਤਰਲੇ ਮਿੰਤਾਂ ਸਾਡੀ ਮਯੂਸੀ ਦੂਰ ਕਰੇਗਾ ਯੂਸੀ ਨਾਰੇ ਵੱਜਣ ਡਏ ਨੇ ਹਰ ਪਾਸੇ ਓਕੇ ਤੇ ਮੇਰਾ ਦਿਲ ਵੀ ਨਾ ਅੰਦਰੋਂ ਕਹਿਣ ਲੱਗ ਪਿਆ ਕਿ ਯਾਰ ਇਹਨਾਂ ਦਾ ਕਿਉਂ ਨਾ ਹੱਲ ਕੱਢੀਏ ਵੀ ਮੈਂ ਖਲੋ ਜਾਵਾਂ ਖਲੋ ਜਾਂਦਾ ਇਲੈਕਸ਼ਨ ਸਿਆਣੇ ਵੀ ਕਹਿਣ ਡਿਆ ਬਜ਼ੁਰਗ ਵੀ ਸਾਰੇ ਉੱਤੋਂ ਹੁਣ ਜਿਹੜਾ ਮੁਖਾਲਫ ਸੀ ਨਾ ਮੇਰੇ ਉਹ ਬੜਾ ਜ਼ਾਲਮ ਆਦਮੀ ਸੀ ਮਤਲਬ ਜ਼ਾਲਮ ਤੋਂ ਮੁਰਾਦ ਉਹਨਾਂ ਨੇ ਨਾਮਰ ਨਾਮਵਰ ਆਦਮੀ ਸੀ ਨਾਮਵਰ ਆਦਮੀ ਏਦਾਂ ਕਿ ਮਹੱਲੇ 'ਚ ਵੋਟ ਲੈ ਜਾਣੇ ਆਉਣਾ ਹੀ ਨਹੀਂ ਮੁੜ ਕੇ ਨਾ ਕਿਸੇ ਜਨਾਜ਼ੇ ਨਾਲ ਨਾ ਗੱਲ ਨਾ ਬਾਤ ਵੋਟ ਦੀ ਵੋਟ ਉਹ ਗਟਰ ਗੁਟਰ ਵੀ ਬੰਦ ਰਹਿਣੇ ਪੈਪ ਵੀ ਬੰਦ ਮਹੱਲੇ 'ਚ ਕੂੜੇ ਦਾ ਵੀ ਬੜਾ ਨਿਜ਼ਾਮ ਸਾਡਾ ਖਰਾਬ ਸਰੀਵਲ ਉਹ ਲੈਨ ਜਿਹੜੀ ਰਿਸੀਵਰ ਲੈਨ ਹੁੰਦੀ ਹੈ
वो भी खराब सारी। मैं बड़ा परेशान उस्ताद जी, मैं उन्होंने कहता, मैं कहा हर पासे ऐलान कर दो यूसीओ दे मुकाबले ते खड़ा होने लगा। फरीद भाई दिल ने फैसला कर लिया कि हुण इलेक्शन ते यूसी खड़ा होएगा मजलूमा दे, मजलूमा दे। सब तो पहला काम पता मैं किहड़ा कीता, चौकीदार नूं आराम दिता। रात नूं चौकीदार दे नाल उहदे फिरना। अच्छा, यानी तू काम शुरू कर दिता? काम शुरू करते, महल्ले दी सेवा शुरू कर। ओए होए, अच्छा अच्छा। मैं कहा सेवा करनी है तो चौकीदार तो शुरू करो। सारी रात जागदा थोड़ा, चल तू दो घंटे अख ला ला, मैं जागदा अपनी मंजी ते। मैं उन्होंने लम्बे पा जाना साइकिल, उहदा लैना सीटी लैनी, आप दो गलियां चक्कर लाण लगना बह मंजी ते। महल्लेदारां दी पहला वोट जिहड़ा, पहला वोट यानी चौकीदार ने, चौकीदार दा। ओए होए, साथ जी मैं पूरे भार नाल फिर रहा। अच्छा, हर पासे यूसी यूसी। रात नूं उहदे नाल मैं ना चक्कर लाउणे गलियां ते सीटी मारन नूं। मैं कहणा किथे किथे चोर चूर बहिंदे, जहाज बहिंदे, उहनां नूं वी आपां नप्पणा। रात नूं उहनां नाल सुबह 7 बजे उठणा पूरे, ते महल्ले च सफाई वाले दे नाल नाल कोई गल नहीं, बदमाश नु सद के आप हसन लग पे ना, फिर मैं बाहर ही चंगा। याद वा यार, मैनू ओही गल मैं करन डया। मैं हड्ड बीती जैनुअन वाकया वा। मैं तुहानू तुसी कहने, अच्छा तू सवेरे सवेरे उधर आल तुर पिया सफाई कराउण। ताजी महल्ले च पैंपर भी को पिया होना, वह भी चुके मैं आप रेहड़ी ते रखना। हर महल्ले च दरवाजा खड़ा करना, जिन्नी सफाई आ कड्डो पूरा छोड़ा सारा। पूरे महल्ले च किसे माई ने कहना, पुत्ता मेरा मुंडा घर नहीं सौदा लियाउणा, मैं लिया के देना। हर पासे पूरे सोशल वर्किंग मैं पूरे महल्ले च कीती। वाह वाह वाह, हर बंदे दा काम मैं कीता। किसे दा शनाख्ती कार्ड बनाउण वाला ओह बनवाउण डिया, किसे दा सौदा पत्ता लियाउण वाला ओह लिया रहा। बाबा ओए होए, डक्के खोर रहे यूसी। उस्ताद जी मैनूं नींद आण डई। ठहर जा ठहर जा। अच्छा, फिर मैं महल्ले दा हिसाब लाया, मैं कहा इन्हां दे बच्चे स्कूलों छड के वी आ, लै के वी आ। ठीक नहीं कीता, महल्ले दे बच्चां दी हिफाजत वी करनी सी। सुबह नूं बच्चे छड के जाण, लैण छड्डण जाणे स्कूले, दुपहर नूं मैं लै के आउणे। कल्ला कल्ला बच्चा गिणना दरवाजे, बाजी अपना बेटा सांभ लो। मैं करना इक घर च, मैं वोट ते तेरे, फिर मैं करना इस क्लास दा कि हर पासे यूसी यूसी होई पई, बैनर छप गए कन्फर्म, यानी लोकां हो गया भी यूसी लै दे। यूसी इलेक्शन ते खड़ा, ते उधरों मुखालफ जिहड़े ओह वी थड़थड़ कंबण लग पए वी यूसी मुकाबले च। अच्छा, कदी अग्गे ना उन्होंने तैनूं फोन जिहड़ा करदे होंदे इक दूजे नूं कि तू इन्ने पैसे लै ला, बहि जा इन्ने पैसे लै ला, धमकियां शुरू होणियां अग्गे हुण। अच्छा, मैं हुण तुसीं इह तां गल सुणो ना, जिथों मैं रात नूं कंपेन करन जदों जांदे आ रात नूं, कंपेन उदों मैं सिख लिया सी लोक। हां, ਉਹ ਮੁੰਡੇ ਪੜ੍ਹੇ ਲਿਖੇ ਤੇਰੇ ਵਰਗੇ, ਤਿੰਨ ਚਾਰ ਸੀ ਨਾਲ ਤੇਰੇ ਵਰਗੇ, ਬਗਲੋਲੂ ਜਿਹੇ ਸੀ ਜਿਹੜੇ ਲਿਖਦੇ ਸੀ ਸਾਰਾ ਕੁਛ। ਉਹ ਕਹਿੰਦੇ ਤੂੰ ਸਰ ਤੁਸੀਂ ਕੰਪੇਨ ਕਰਨ ਜਾਣਾ। ਮੈਂ ਕਿਹਾ ਨੋ। ਕਹਿੰਦੇ ਯੂਸੀ ਸਾਹਿਬ ਤੁਸੀਂ ਵੋਟ ਮੰਗਣਾ ਵਾ, ਤੇ ਪਤਾ ਲੱਗੇ ਵੋਟ ਮੰਗੀ ਦਾ ਕਿੱਦਾਂ ਵਾ। ਤੁਹਾਡੀ ਗੱਲ ਹੀ ਸੁਣੀ ਵਿੱਚ, ਮੈਂ ਸੁਣ ਲਈ ਮੈਂ ਕਿਹਾ ਯੂਸੀ ਸਾਹਿਬ ਤੁਸੀਂ ਕੰਪੇਨ ਕਰਨ ਜਾਣਾ, ਤੇ ਉਹਦੇ ਐਕਸਪ੍ਰੈਸ਼ਨ ਐਸੀ ਕਿ ਓਕੇ ਤੇ ਲਫ਼ਜ਼ ਮੂੰਹ ਚੋਂ ਨਿਕਲ ਆਉਂਦੇ। ਕਹਿੰਦਾ ਯੂਸੀ ਸਾਹਿਬ ਤੁਸੀਂ ਕੰਪੇਅਰ ਕਰਨ ਜਾਂਦਾ? ਕਹਿੰਦਾ ਨੋ। ਮੇਰਾ ਬੋਲਾ ਤੋਬਾ, ਯਾਨੀ ਇਹਦਾ ਮਤਲਬ ਇਹ ਸੀ ਕਿ ਓਕੇ ਚੱਲੋ ਯੂਸੀ ਅੱਜ ਬੱਬਲ ਕਰ। मतलब चलते फिर कहते यूसी साहब कंपेन करन जाना। मैं नो ओके चलो चलिए। रस्ते गली दे विच कुछ नहीं नजर आया कि मैं उत्थे थुक लवां फिर ओहदी गल सुन लां। ओह बुआ खोल दे सार पहलो ने मेरे ते थुक दित्ता। अच्छा, ਮੈਂ ਕਿਹਾ ਬਾਬਾ ਜੀ ਆਹ ਕਰਨ ਦਾ? ਕਹਿੰਦਾ ਪੁੱਤ ਮੈਨੂੰ ਪਤਾ ਨਹੀਂ ਲੱਗਾ, ਮੈਂ ਥੱਲੇ ਥੁੱਕਣਾ ਸੀ ਉੱਤੇ ਤੂੰ ਆ ਗਿਆ। ਰਾਜ ਪੈ ਗਿਆ ਰਾਜ। ਮੈਂ ਕਿਹਾ ਮੈਂ ਥੱਲੇ ਥੁੱਕਣਾ ਸੀ ਉੱਤੇ ਤੂੰ ਆ ਗਿਆ। ਅੱਛਾ, ਮੈਂ ਕਿਹਾ ਉਹ ਵੀ ਗਲਦਾਨ ਵਰਗਾ। ਅੱਛਾ ਨਹੀਂ ਨਹੀਂ ਅੱਛਾ ਚਲੋ, ਪਹਿਲਾਂ ਹੀ ਮੈਂ ਕਿਹਾ ਨਿਜ਼ਾਮ ਗਲਤ ਹੋ ਗਿਆ।
ਬੜੀ ਖੁਸ਼ੀ ਹੋਈ ਪੁੱਤ ਖੜਾ ਰਿਹਾ ਸੀ ਕਰੀਏ ਮੈਂ ਕਿਹਾ ਬਾਬਾ ਜੀ ਵੋਟ ਮੰਗਣ ਆਇਆ ਵੋਟ ਤੇਰਾ ਪੁੱਤ ਜੂਸੀ ਵੋਟ ਤੇਰਾ ਕਿਸੇ ਹੋਰ ਦਾ ਵੋਟ ਨੀ ਦੂਸਰਾ ਦਰਵਾਜ਼ਾ ਖੜਕਾਇਆ ਉਹ ਵੀ ਤੇਰਾ ਹੀ ਸਾਜੇ ਇੱਕ ਘਰ ਦਾ ਮੈਂ ਦਰਵਾਜ਼ਾ ਖੜਕਾਇਆ ਅੰਦਰੋਂ ਇੱਕ ਤਸ਼ੀਜ਼ਾ ਬਾਹਰ ਆਈ ਇਹਨੇ ਉਹਨੂੰ ਕਿਹਾ ਬਾਜੀ ਵੋਟ ਮੈਨੂੰ ਦੇਣਾ ਉਹ ਕਹਿੰਦੀ ਮੈਂ ਤੇ ਬੇਗਮ ਆ ਤੇਰੀ ਨਹੀਂ ਸਰਾਣੇ ਇਹ ਗੱਲ ਨਹੀਂ ਆਪਣੇ ਮੂੰਹ ਖੜਕਾ ਆਪਣੇ ਮੂੰਹ ਖੜਕਾ ਕਹਿੰਦਾ ਬਾਜੀ ਵੋਟ ਮੈਨੂੰ ਦੇਣਾ ਨਹੀਂ ਸਾਜੀ ਦਰਵਾਜ਼ਾ ਖੜਕਾਇਆ ਵਾ ਤਸ਼ੀਜ਼ਾ ਬਾਹਰ ਆਈ ਕਹਿੰਦੀ ਹਾਂਜੀ ਬਾਜੀ ਹਾਂਜੀ ਭਾਜੀ ਯਾਰ ਉਹ ਬਾਜੀ ਕਿਹਾ ਤੇ ਮੇਰੇ ਮੂੰਹ ਵੀ ਨਿਕਲ ਤਾਂ ਕਰਕੇ ਤੁਹਾਡੇ ਮਹੱਲੇ ਚ ਇਲੈਕਸ਼ਨ ਦੇਖਣਾ ਇੰਨੀ ਦੇਰ ਦੀ ਗੱਲ ਹੋਈ ਤੇ ਉਸਤਾਦ ਜੀ ਅੰਦਰੋਂ ਇਸ ਕਲਾਸ ਦੀ ਸਾਲਣ ਦੀ ਸਮੈਲ ਆਈ ਨਾ ਕਲੇਜੀ ਪੱਕਣ ਡਈ ਸੀ ਤੁੜਕਾ ਲਾਉਣ ਡਈ ਸੀ ਕਿਤੇ ਉਹ ਤੇ ਖੁਸ਼ਬੂ ਮੇਰੇ ਵੱਲ ਨੂੰ ਡਾਇਰੈਕਟ ਮੈਂ ਕਿਹਾ ਬਾਜੀ ਮੈਂ ਯੂਸੀ ਤੁਹਾਡੇ ਮਹੱਲੇ ਚ ਇਲੈਕਸ਼ਨ ਤੇ ਖੜਾ ਤੇ ਤੁਸੀਂ ਵੋਟ ਮੈਨੂੰ ਦੇਣਾ ਵਾ ਕਹਿੰਦੀ ਵੀਰੇ ਵੋਟ ਦੇਣਾ ਮੈਂ ਕਿਹਾ ਭੋਰਾ ਕਸਾਲਣ ਵੀ ਦੇਣਾ ਮਹੱਲੇਦਾਰੀ ਸੀ ਉਹਨੇ ਦੋ ਰੋਟੀਆਂ ਤੇ ਸੋਹਣੀਆਂ ਦੋ ਬੋਟੀਆਂ ਕਲੇਜੀ ਦੀਆਂ ਰੱਖ ਕੇ ਮੈਨੂੰ ਛਾਪਰ ਚ ਪਾ ਕੇ ਦਿੱਤੀਆਂ ਉਹਨੂੰ ਮੈਂ ਹੀ ਕਿਹਾ ਸੀ ਮੈਂ ਕਾਲਜ ਚ ਨਾ ਭਾਈ ਮੈਂ ਅੱਗੇ ਕੰਪੇਨ ਕਰਨ ਜਾਣਾ ਦੱਸ ਟਾਈਮ ਲੱਗ ਜਾਣਾ ਸੀ ਨਾ ਬੈਠ ਚ ਵਾਮੀ ਕੰਮ ਸੀ ਮੈਨੂੰ ਕਹਿੰਦੀ ਵੀਰੇ ਬਹਿ ਜਾ ਮੈਂ ਕਿਹਾ ਨਹੀਂ ਬਾਜੀ ਹੁਣ ਨੀ ਮੈਂ ਬਹਿਣਾ ਹੁਣ ਮੈਂ ਇਲੈਕਸ਼ਨ ਤੇ ਖੜਾ ਵਾ ਅਗਲਾ ਦਰਵਾਜ਼ਾ ਖੜਕਾਵਾਂ ਦੋ ਬੁਰਕੀਆਂ ਲਾਈਆਂ ਉੱਥੋਂ ਪਾਣੀ ਪੀਤਾ ਉਹਨਾਂ ਕੋਲ ਵੋਟ ਮੰਗਿਆ ਕਹਿੰਦੇ ਕਿਹੜਾ ਸਾਨੂੰ ਕੌਂਸਲਰ ਮਿਲ ਗਿਆ ਕਿਹੜਾ ਐਸਾ ਰਹਿਮਤ ਵਾਲਾ ਜੀ ਮਿਲ ਗਿਆ ਤੇ ਆਪਣੀ ਰੋਟੀ ਖਾਣੀ ਵੀ ਭੁੱਲੀ ਹੈ ਇਸ ਇਲਾਕੇ ਦੀ ਖਾਤਰ ਯੂਸੀ ਚਾਹ ਮੈਂ ਕਹਿਣਾ ਯਾਰ ਅੱਜ ਕੋਲੋਂ ਜਿੱਤ ਲੈਣ ਦੇ ਇੱਕ ਵਾਰੀ ਫੇਰ ਸਾਰੇ ਆਪਾਂ ਕੰਮ ਨਿਬੇੜ ਲਾ ਤੁਹਾਡੇ ਵਰਗੇ ਨੇ ਅੱਛਾ ਤੂੰ ਜਿਹੜੀ ਸੋਸ਼ਲ ਵਰਕਿੰਗ ਇੱਕ ਤੂੰ ਕੰਮ ਸ਼ੁਰੂ ਕਰਤੇ ਆ ਵੀ ਯਾਰ ਮਹੱਲੇ ਦੇ ਵਿੱਚ ਮਤਲਬ ਸਾਰੇ ਕੰਮ ਕਰਾ ਰਿਹਾ ਯੇ ਵੋ ਏ ਟੂ ਜ਼ੈਡ ਮਹੱਲੇ ਦੇ ਕੰਮ ਤਾਂ ਕਿ ਵੋਟ ਤੈਨੂੰ ਮਿਲਣ ਯਾਨੀ ਤੂੰ ਬੇਸਿਕਲੀ ਇੱਕ ਉਹ ਮਜ਼ਦੂਰ ਟੈਪ ਇੱਕ ਜਿਹੜਾ ਕਿ ਯਾਰ ਮੈਂ ਅਗਰ ਜਿੱਤਿਆ ਦੇ ਦਾ ਮਤਲਬ ਨਹੀਂ ਕਿ ਮੈਂ ਘਰ ਗੱਡੀਆਂ ਕੋਠੀਆਂ ਲੈ ਲਵਾਂ ਨਾ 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 ਮੈਂ ਨਾਲ ਮੈਂ ਮੇਰਾ ਹੁਣ ਜਿਹੜੀ ਮੇਰੇ ਤੇ ਜ਼ਿੰਮੇਦਾਰੀ ਹੈ ਮੈਂ ਕਰਾਂ ਇਹ ਮੈਂ ਕਰਾਂ ਵਾਹ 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 ਇੱਥੋਂ ਤੱਕ ਨਾਰਾ ਬਣਾਤਾ ਸੀ ਕਿਹੜਾ ਸਿਆਸਤ ਨਹੀਂ ਮੁਸ਼ਕਲ ਹਾਂ ਇਹ ਦਾ ਨਾਰਾ ਸੀ ਉਸਤਾਦ ਜੀ ਜੇ ਕਿਸੇ ਦੇ ਕੋਈ ਮੇਨ ਲਾਈਨ ਬੰਦ ਹੋ ਜਾਣੀ ਗੱਡਰ ਵਾਲੀ ਹਾਂ ਸਵੇਰ ਨੂੰ ਮੈਂ ਜੋ ਦੂਸਰੇ ਦਿਨ ਗਿਆ ਵਾਂ ਕੰਪੇਨ ਕਰਨ ਜਿਨੇ ਤੇ ਜਾ ਕੇ ਮੈਂ ਇੱਕ ਗਲੀ 'ਚ ਦੇਖਿਆ ਪੂਰੀ ਗਲੀ ਦੀ ਪਾਈਪ ਲਾਈਨ ਬੰਦ ਟੈਂਕੀ ਦੇ ਨਾ ਸਾਡੇ ਲਾਗੇ ਉੱਥੇ ਟੈਂਕੀ ਸੀ ਉੱਥੇ ਦੇ ਤਿੰਨ ਚਾਰ ਮੁਲਾਜ਼ਮ ਵਾਸਾਂ ਦੇ ਅੱਛਾ ਉਹ ਆਏ ਤੇ ਆਣ ਕੇ ਲੱਗੇ ਮਿਹਨਤ ਕਰ ਕੱਛੇ ਪਾਏ ਉਹਨਾਂ ਨੇ ਫਰੀਦ ਭਾਈ ਤੇ ਇੱਕ ਇਧਰਲੇ ਗਟਰ ਤੇ ਇੱਕ ਉਧਰਲੇ ਗਟਰ ਤੇ ਬੜੀ ਮੁਸ਼ਕਲ ਉਹਨੇ ਸਮਝ ਚ ਨਾ ਆਵੇ ਕਿ ਅੜਿਆ ਕੀ ਆ ਡੱਕਾ ਕਿੱਥੇ ਆ ਡੱਕਾ ਕਿੱਥੇ ਆ ਹੁਣ ਮੈਂ ਉਸ ਮਹੱਲੇ ਦਾ ਪੁਰਾਣਾ ਰਹਿਣ ਵਾਲਾ ਮੇਰੇ ਹੱਥੀ ਪੈ ਪਏ ਸਾਰੇ ਨਾਲੇ ਡੱਕਾ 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 ਉਹ ਕਿਹੜਾ ਗਾਣਾ ਸੀ ਮੈਂ ਤੇਰਾ ਨਾਮ ਕੀ ਹੈਗਾ ਵਾ ਕਹਿੰਦਾ ਮੇਰਾ ਨਾਮ ਹੈਗਾ ਸੂਬਾ ਮੈਂ ਕਿਹਾ ਇੱਧਰ ਨੂੰ ਹੋ ਸੂਬਾ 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 ਹੀ ਇੱਧਰ ਕਰਤਾ ਇੱਧਰ ਨੂੰ ਫਾੜੀ ਲੈ ਕੇ ਤੁਰਿਆ ਆਉਣ ਡਿਆ ਸੀ ਮਗਰ ਅੱਛਾ ਮੈਂ ਉਹਨੂੰ ਆਵਾਜ਼ ਮਾਰੀ ਮੈਂ ਕਿਹਾ ਆਪਣੇ ਵਾਲਾ ਕੱਛਾ ਮੈਨੂੰ ਦੇ ਓਏ ਅੱਛਾ ਇਹ ਗਲੀ ਮੇਰੀ ਆ ਇਹ ਮਹੱਲਾ ਮੇਰਾ ਮੈਂ ਦੱਸਦਾ ਸਾਰਾ ਹੀ ਜਿੰਨਾ ਜਿੰਨਾ ਹਲਕਾ ਮੇਰਾ ਹੀ ਆ ਮੈਂ ਕੱਛਾ ਪਾ ਲਿਆ ਉਹਦੀ ਜਗ੍ਹਾ ਤੇ ਆਪ ਮੈਨੂੰ ਆਪਣੀ ਜਗ੍ਹਾ ਤੇ ਬਿਠਾ ਦਿੱਤਾ ਉਸਤਾਦ ਜੀ ਮੈਂ ਤਿੰਨ ਚਾਰ ਗਟਰ ਜਿਹੜੇ ਨਾ ਉਹ ਮੇਰਾ ਖਿਆਲ ਆ ਕੋਈ ਜ਼ੇਨ ਦੇ ਨਾਲ ਹੀ ਖੋਲਤੇ ਭਲਾ ਕਿਸ ਤਰ੍ਹਾਂ ਕਿਸ ਤਰ੍ਹਾਂ ਏਦਾਂ ਮੇਰੇ ਨਾ ਦਿਮਾਗ ਨੇ ਕੀਤਾ ਕਿ ਉਹ ਇੱਥੇ ਨਾ ਫਲਾਨੀ ਫਲਾਨੀ ਜਗ੍ਹਾ ਤੇ ਅੱਗ ਲੱਗੀ ਸੀ ਤੇ ਸ਼ੋਪਰ ਅੜੇ ਆ ਮੰਨਦੇ ਹੋ ਨਾ ਫਿਰ ਸਾਨੂੰ ਮੈਂ ਕਹਿੰਦਾ ਉਹਨੂੰ ਮੈਂ ਕਿਹਾ ਤੂੰ ਜਨਰੇਟਰ ਵਾਲੀ ਮਸ਼ੀਨ ਲਿਆ ਉਹਨੇ ਜਨਰੇਟਰ ਵਾਲੀ ਮਸ਼ੀਨ ਲਈ ਵੱਡਾ ਪੈਪ ਪਿੱਛੇ ਲਾਇਆ ਲੀਟਰ ਤੇਲ ਪਾਇਆ ਜਨਰੇਟਰ ਵਾਲੀ ਮਸ਼ੀਨ ਲਈ ਅਗਲੀਆਂ ਲਾਈਨਾਂ ਵੀ ਖੁੱਲ ਗਈਆਂ ਬਾਬਾ ਅਗਲੀ ਗਲੀ ਚੋਂ ਆਵਾਜ਼ ਆਉਣ ਯੂਸੀ ਤੇਰਾ ਭਲਾ ਹੋਵੇ ਯੂਸੀ ਤੇਰਾ ਭਲਾ ਹੋਵੇ ਖੈਰ ਹੋਵੇ ਸਾਡੇ ਮਹੱਲੇ ਦੇ ਵੀ ਲਾਈਨਾਂ ਖੋਲ ਦਿੱਤੀਆਂ ਆਲੇ ਦੁਆਲੇ ਦੀਆਂ ਅੱਛਾ ਹੁਣ ਇਲੈਕਸ਼ਨ ਚ ਇਸ ਗੱਲ ਤੋਂ ਬਾਅਦ ਕਿੰਨੇ ਕੁ ਦਿਨ ਰਹਿ ਗਏ ਸੀ ਇਲੈਕਸ਼ਨ ਚ ਸਤਾਜੀ ਮਹੀਨਾ ਦਾ ਮੇਰੀ ਸੇਵਾ ਚ ਨੰਗੇ ਉਹਨਾਂ ਦੇ ਅੱਛਾ
ਮਹੀਨਾ ਫਿਰ ਮੈਂ ਉਹਨਾਂ ਨੂੰ ਮੁਤਮਿਨ ਕੀਤਾ ਕਿ ਵੀ ਮੈਂ ਨੈਕਸਟ ਵੀ ਇੱਦਾਂ ਹੀ ਕਰਾਂਗਾ। ਮੈਂ ਅਗਲਾ ਮਹੀਨਾ ਜਿਹੜਾ ਨਗਾਇਆ ਉਸ ਬਾਬੇ ਨੂੰ ਮੈਂ ਕਿਹਾ ਭਵਾਂ ਦੁਬਾਰਾ ਫਿਰ ਥੁੱਕ ਲਾ, ਸਾਲਣ ਵੀ ਫਿਰ ਮੰਗਿਆ, ਸਾਰਾ ਕੁਛ ਫਿਰ ਕੀਤਾ, ਮੈਂ ਕਿਹਾ ਵੋਟ ਮੈਨੂੰ ਦੇਣਾ, ਵੋਟ ਮੈਨੂੰ ਦੇਣਾ ਤੁਹਾਡੇ ਮਹੱਲੇ 'ਚ। ਮੈਂ ਆਵਾਮ ਦੀ ਭਲਾਈ ਦਾ ਕੰਮ ਆ। ਆਹ ਦੇਖੋ ਜਲਸਾ ਜੁਲਸਾ ਕੋਈ ਮੀਟਿੰਗ ਕੋਈ ਨਾ ਯਾਰ, ਜਲਸੇ 'ਚ ਦੇਖਣਾ ਤੂੰ ਪਾਗਲ ਆ, ਜਲਸੇ 'ਚ ਸਾਰਿਆਂ ਨੇ ਕਿਸੇ ਦੇ ਘਰੋਂ ਕੋਈ ਆ ਗਿਆ ਨਾ ਆ ਗਿਆ, ਇੱਕ ਬੰਦਾ ਇਕੱਲਾ ਇਕੱਲਾ ਘਰ ਜਾ ਰਿਹਾ ਉਹਦੇ, ਹਾਂਜੀ ਜਿਹਨਾਂ ਨੇ ਜਲਸੇ 'ਚ ਉਹਨਾਂ ਦੇ ਘਰ ਹੀ ਪਹੁੰਚ ਗਿਆ। ਜਲਸਾ ਪਤਾ ਮੈਂ ਕਿੱਦਾਂ ਕੀਤਾ, ਜਲਸਾ ਮੇਰੀ ਸਮਝ 'ਚ ਨਹੀਂ ਸੀ, ਹੁਣ ਆਵਾਮ ਤਾਂ ਮੇਰੇ ਕੋਲ ਹੈ ਨਹੀਂ ਸੀ, ਮੈਂ ਉਸਤਾਦ ਜੀ ਇੱਕ ਮੈਕ ਲਿਆ, ਇੱਕ ਮੇਜ਼ ਲਿਆ, ਇੱਕ ਕੁਰਸੀ ਲਈ, ਜਿਸ ਜਗ੍ਹਾ 'ਚ ਦਿਲ ਕਰਨਾ ਮੇਰਾ ਮੈਂ ਅੱਜ ਕਰਕੇ ਗਲੀ ਨਿਕਲਦਾ ਸੀ ਅੱਗੇ ਚੌਂਕ ਦਾ, ਅਸੀਂ ਫੱਟਾ ਰੱਖਣਾ, ਇੱਕ ਕੁਰਸੀ ਲਈ, ਇੱਕ ਮੈਕ ਲਿਆ, ਅੱਜ ਕਰਕੇ ਗਲੀ 'ਚ ਰੱਖ ਕੇ ਚੌਂਕ 'ਚ ਸਾਰਾ ਕੁਛ ਰੱਖ ਕੇ ਐਲਾਨ ਕਰਾਤਾ ਜਲਸਾਈ, ਦਰਜਨ ਟੂਪਾਂ ਦੀ ਸਾਰੀ ਦੁਨੀਆ ਇਕੱਠੀ ਹੋ ਗਈ ਉੱਥੇ, ਮੈਂ ਸ਼ੁਰੂ ਕਰਾ ਤਾ। ਤੂੰ ਖੋਤਾ ਰੇੜੀ ਲੈਂਦਾ ਉੱਥੇ ਸਪੀਕਰ ਉਹਦਾ ਨਾਲ, ਭਾਬੀ ਨੂੰ ਬਿਠਾਉਂਦਾ ਨਾਲ, ਦੋ ਬੱਚੇ ਗਲੀਆਂ ਦੇ ਵਿੱਚ ਜਾ ਕੇ ਵੀ ਮੈਂ ਇਲੈਕਸ਼ਨ ਤੇ ਖਲੋਤਾ ਜੀ, ਉਹਨੇ ਬੰਦੇ ਬੁੰਦੇ ਮਾਰੇ ਆ, ਤੁਸੀਂ ਨਾ ਗੱਲ ਕਰੋ, ਤੁਹਾਨੂੰ ਨਹੀਂ ਪਤਾ ਯਾਰ ਇੰਜ ਕਈ ਬੰਦੇ ਕਰਦੇ ਆ। ਕੁਰਸੀ ਦੀ ਜਿਹੜੀ ਸੈਟਿੰਗ ਸੀ ਨਾ ਹੋਰ ਤਰੀਕੇ ਦੀ ਸੀ, ਮੈਂ ਇਲੈਕਸ਼ਨ ਜਿੱਤਣਾ ਸੀ, ਮੈਂ ਇਹ ਚਾਹੁੰਦਾ ਸੀ ਕਿ ਮੇਰੇ ਮੁਖਾਲਫ ਕਿੰਨੇ ਕੁ ਭਾਰੇ ਆ। ਹਾਂ ਮੈਂ ਇਹ ਵੀ ਤਾਂ ਚੈੱਕ ਅੱਛਾ, ਮੁਖਾਲਫਾਂ ਨੇ ਤੈਨੂੰ ਮਤਲਬ ਕਈ ਹੁੰਦਾ ਨਾ ਕਿ ਓਛੇ ਹਟਕੰਦਿਆਂ ਦੇ ਆ ਜਾਂਦੇ ਆ, ਉਹ ਕੰਮ ਸ਼ੁਰੂ ਹੋਣ ਲੱਗਾ। ਮਹੀਨਾ ਤਾਂ ਪਹਿਲਾਂ ਮੈਂ ਲੋਕਾਂ ਦੀ ਸੇਵਾ ਕੀਤੀ, ਹਾਂ ਠੀਕ ਆ, ਉਹ ਮਹੀਨਾ ਲੰਘ ਗਿਆ, ਅਗਲਾ ਜਾਂ ਅਗਲੇ 15 ਦਿਨ ਜਿਹੜੇ ਕੱਢੇ ਮੈਂ, ਉਹ ਵੋਟਾਂ ਤੇ ਬੱਚਿਆਂ ਦੇ ਅੰਦਰਾਜ ਜਿਹੜੇ ਹੁੰਦੇ ਉਹ ਚੈੱਕ ਕੀਤੇ, ਕਿਤੇ ਕਿਤੇ ਵੋਟ ਬਣੇ ਆ, ਠੀਕ ਆ ਨਾ, ਕਿਸ ਘਰ 'ਚ ਕਿੰਨੇ ਵੋਟ ਵਾ ਉਹ ਚੈੱਕ ਕੀਤੇ, ਉਹ ਵੋਟ ਕਿੱਥੋਂ ਬਣਦੇ, ਕੀ ਹਿਸਾਬ ਕਿਤਾਬ ਸੀ, ਨਾਲੇ ਮੈਂ ਆਪਣਾ ਹੀ ਵੋਟ ਬਣਵਾਉਣਾ ਸੀ ਨਾਲ, ਕੀ ਪਤਾ ਸੀ ਵੋਟ ਕਿੱਦਾਂ ਬਣਦਾ ਕਿੱਦਾਂ। ਟੋਕਰੀ ਟੋਕਰੀ ਅੱਛਾ ਟੋਕਰੀ ਮਿਲੀ ਨਾਮ, ਇੰਤਖਾਬੀ ਨਿਸ਼ਾਨ ਟੋਕਰੀ ਮਿਲਿਆ। ਫਿਰ ਮੈਂ ਕਿਹਾ ਹਜ਼ਰਾਤ ਤੁਹਾਡੇ ਮਹੱਲੇ ਦੇ ਵਿੱਚ ਯੂਸੀ ਖੜਾ ਹੋ ਗਿਆ ਵਾ, ਮੇਰਾ ਇੰਤਖਾਬੀ ਨਿਸ਼ਾਨ ਆ ਟੋਕਰੀ, ਮੈਂ ਤੁਹਾਡੀਆਂ ਦੁੱਖ ਤਕਲੀਫਾਂ ਦਰਦਾਂ ਇਸ ਟੋਕਰੀ 'ਚ ਪਾ ਕੇ ਤੇ ਸਮੁੰਦਰ 'ਚ ਬਹਾ ਦੇਣਾ। ਏਦਾਂ ਹੀ ਦੁਨੀਆ ਮੇਰੇ ਨਾਲ, ਰਾਤ 12 ਦਾ ਟਾਈਮ ਬਾਦਸ਼ਾਹ ਯੂਸੀ ਇਕੱਲਾ ਹੀ ਬੈਠਾ ਤੇ ਦਿਲ ਚ ਮੈਂ ਸੋਚਿਆ, ਮੈਂ ਕਿਹਾ ਯੂਸੀ ਤੇਰੀ ਭਰਜਾਈ ਵੀ ਆ ਉਧਰੋਂ ਦੁਸ਼ਮਣ ਸਿਰ ਤੇ, ਜੇ ਤੂੰ ਇਲੈਕਸ਼ਨ ਤੇ ਖੜਾ ਹੋ ਗਿਆ ਤੇ ਨਾ ਰੌਲਾ ਵੀ ਪੈ ਸਕਦਾ, ਤੇ ਇੰਨੀ ਦੇਰ ਚ ਫੋਨ ਦੁਸ਼ਮਣਾਂ ਦਾ ਆ ਗਿਆ ਪਾਰਟੀ ਦਾ, ਦੂਜੀ ਪਾਰਟੀ ਦਾ, ਉਹਨੇ ਮੈਨੂੰ ਪੈਂਦੀ ਸੱਟੇ ਗਿਆ, ਉਹਨੇ ਕਿਹਾ ਯੂਸੀ ਕਿੰਨੇ ਕੁ ਵੋਟ ਆ ਤੇਰੇ ਕੋ, ਮੈਂ ਕਿਹਾ ਪਤਾ ਨੀ, ਮੈਂ ਤਾਂ ਆਪਣਾ ਵੀ ਬਣਵਾ ਲਿਆ ਨਾਲ ਹੀ। ਉਹ ਕਹਿੰਦਾ ਜਿੰਨੇ ਵੀ ਵੋਟ ਨਾ ਇਹ ਸਾਰਿਆਂ ਦੇ ਪੈਸੇ ਤੈਨੂੰ ਮੈਂ ਦੇਣੇ ਆ, ਬਹਿ ਜਾ। ਮੈਂ ਕਿਹਾ ਬੈਠੇ ਗੱਲ ਕਰਨ ਡਿਆ। ਉਹਨੇ ਕਿਹਾ ਤੂੰ ਗੱਲ ਨੂੰ ਸਮਝਿਆ ਨਹੀਂ। ਮੈਂ ਕਿਹਾ ਕੀ? ਕਹਿੰਦਾ ਮੇਰੇ ਹੱਕ 'ਚ ਬਹਿ ਜਾ। ਮੈਂ ਤੇਰੇ ਹੱਕ 'ਚ ਬਹਿ ਜਾਂਦਾ ਵਾ, ਇਹ ਕਿਹੜੀ ਗੱਲ ਆ, ਯੂਸੀ ਨੇ ਸਾਰੀ ਜ਼ਿੰਦਗੀ ਭਲੇ ਕੀਤੇ, ਤੇਰਾ ਵੀ ਕਰ ਦੂ। ਕਹਿੰਦਾ ਤੂੰ ਫੇਰ ਨੀ ਗੱਲ ਨੂੰ ਸਮਝਿਆ, ਇਲੈਕਸ਼ਨ ਛੱਡ ਦੇ ਮੇਰੇ ਮੁਕਾਬਲੇ, ਅੱਲਾ ਤੇਰੀ ਖੈਰ ਕਰੇ, ਅੱਜ ਸਹੀ ਕੀਤਾ ਤੂੰ। ਕਿੰਨੇ ਗੱਲ ਦਾ ਹੈ? ਮੈਂ ਕਿਹਾ ਬਹਿ ਤਾਂ ਮੈਂ ਜਾਵਾਂ, ਤੇ ਜਿਹੜੀ ਮੇਰੀ ਦੁਨੀਆ ਮਗਰ ਲੱਗੀ ਆ, ਫੈਨ ਜਿਹੜੇ ਮੇਰੇ ਫੈਨ ਆ, ਉਹਨਾਂ ਦਾ ਕੀ ਬਣੂਗਾ? ਕਹਿੰਦਾ ਰੁਪਈਆ ਤੈਨੂੰ 10 ਲੱਖ ਦਊਂਗਾ, ਤੂੰ ਬਹਿ ਜਾ, ਫੈਨ ਮੈਂ ਆਪੇ ਸਾਂਭ ਲੂੰ। ਆਫਰ ਹੋ ਗਈ। ਮੈਂ ਕਿਹਾ ਇੱਕ ਯੂਸੀ ਨਾ ਝੁਕਨੇ ਵਾਲਾ ਨਾ ਵਿਕਨੇ ਵਾਲਾ, ਇਹ ਕੰਮ ਨੀ ਹੋਣਾ ਦੋਸਤਾ। ਅੱਛਾ, ਫੋਨ ਬੰਦ 12 ਵਜੇ ਮੈਂ ਫੋਨ ਬੰਦ ਕੀਤਾ, 2 ਵਜੇ ਉਹਨੇ ਬੰਦੇ ਖਲਾਤੇ ਮੇਰੇ ਵੱਲ। ਅੱਛਾ ਅੱਛਾ, ਉਹਨੇ ਕਿਹਾ ਵੀ ਇਹਨੂੰ ਚੁਕਾਓ ਵੀ, ਚੁਕਾਓ ਵੀ, ਚੁਕਾਇਆ ਵੀ ਉਹਨੇ ਉਸਤਾਦ ਜੀ। ਮੈਨੂੰ ਬੰਦਿਆਂ ਨੇ ਗੱਡੀ 'ਚ ਪਾਇਆ ਵਾ ਜੰਗਲ ਵਾਲੀ ਸਾਈਡ ਤੇ ਲਿਜਾ ਕੇ, ਚਪੇੜਾਂ ਚਪੂੜਾਂ ਚੰਗੀਆਂ ਮਾਰੀਆਂ ਮੈਨੂੰ। ਮੈਂ ਕਿਹਾ ਪਤਾ ਨੀ ਕੀ ਉਹਨਾਂ ਨੇ, ਨਾਰਮਲ। ਅੱਛਾ, ਮੈਂ ਕਿਹਾ ਉਹਨਾਂ ਨੇ ਮਾਰ ਲਿਆ ਨਾ ਜਦੋਂ ਮੈਨੂੰ, ਮੈਂ ਕਿਹਾ ਤੁਸੀਂ ਮਾਰ ਲਿਆ, ਕਰੋ ਆਪਣੇ ਐਮ ਪੀ ਏ ਨੂੰ ਫੋਨ, ਐਪ ਐਸ ਜਿਹੜਾ ਵੱਡਾ ਵਾ ਤੁਹਾਡਾ, ਉਹਨੂੰ ਫੋਨ ਕੀਤਾ, ਉਹਨੇ ਕਿਹਾ ਯੂਸੀ ਦੇ ਚਪੇੜਾਂ ਮਾਰ ਲਈਆਂ ਵਾ। ਮੈਂ ਕਿਹਾ ਉਹਨਾਂ ਮੇਰੀ ਗੱਲ ਕਰਾ। ਕਹਿੰਦਾ ਹਾਂ। ਮੈਂ ਕਿਹਾ ਇਹਨੇ ਚਪੇੜਾਂ ਵੀ ਮਾਰ ਲਈਆਂ ਵਾ, ਮੈਂ ਤੇਰੀ ਧਮਕੀ ਵੀ ਸੁਣ ਲਈ ਆ, ਇਹਨਾਂ ਨੂੰ ਕਹਾਂ ਮੈਨੂੰ ਜਿੱਥੋਂ ਲੈ ਕੇ ਉੱਥੇ ਛੱਡਿਓ, ਮੈਂ ਨਹੀਂ ਬਹਿਣਾ ਨਹੀਂ ਹੈਗਾ। ਬਾਕੀ ਉਹਨਾਂ ਕਹਿ ਮੇਰੀ ਗੱਲ ਕਰਾ, ਵਾਹ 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 ਵੀ ਵਾਹ, ਮੈਨੂੰ ਦੱਸ ਦੇ ਵੀ ਪੂਰੀ ਦੁਨੀਆ ਇੱਕ ਗਲੀ ਚ ਕਿੱਦਾਂ ਆ ਸਕਦੀ ਪੂਰੀ? ਯਾਰ ਮੇਰੀ ਗੱਲ ਸੁਣੋ, ਕਿਹੜੀ ਗਲੀ ਦੁਨੀਆ? ਕਹਿੰਦਾ ਪੂਰੀ ਗਲੀ ਦੁਨੀਆ ਨਾਲ ਭਰੀ ਹੋਈ, ਉਹਦਾ ਹਲਕਾ ਉਹਦੇ ਲਈ ਦੁਨੀਆ ਹੀ ਸੀ, ਦੁਨੀਆ ਸੀ ਜਿਸ ਦੁਨੀਆ ਦੀ ਮੈਂ ਸੇਵਾ ਕਰਨ ਡਿਆ ਸੀ, ਉਹ ਮੇਰੀ ਦੁਨੀਆ ਹੀ ਸੀ ਪੂਰੀ। ਉਹਨਾਂ ਨੇ ਉਹਨੂੰ ਪਤਾ ਲੱਗ ਗਿਆ, ਉਹ ਦੁਨੀਆ ਨੂੰ ਪਤਾ ਜੋ ਲੱਗ ਗਿਆ ਕਿ ਹੈ ਹੀ ਨਹੀਂ ਇੱਥੇ ਯੂਸੀ, ਅਸੀਂ ਤਾਂ ਇੱਥੇ ਭਾਗ ਉਹ ਫਟੇ ਮੂੰਹ ਐਰ ਕੀ ਲੰਮੇ ਬਾਰ ਦਾ ਕਰਦਾ।
ਖੁਰਾ ਸਾਹਿਬ ਸਾਡਾ ਲੀਡਰ ਅਗਵਾ ਹੋ ਗਿਆ ਹਾਂ ਖੁਰਾ ਸਾਹਿਬ ਖੁਰਾ ਖੁਰਾ ਅੱਛਾ ਸਾਹ ਜੀ ਮੈਂ ਜਦੋਂ ਮੈਂ ਆਇਆ ਨਾ ਤੇ ਮੇਰੇ ਕੱਪੜੇ ਵੀ ਪਾਟੇ ਹੋਏ ਤੇ ਨਿਸ਼ਾਨ ਵੀ ਮੂੰਹ ਤੇ ਚਪੇੜਾਂ ਚਪੂੜਾਂ ਦੇ ਤੇ ਉਹਨਾਂ ਨੇ ਕਿਹਾ ਤੈਨੂੰ ਨਾ ਦੁਸ਼ਮਣਾਂ ਨੇ ਮਾਰਿਆ ਮੈਂ ਕਿਹਾ ਨਹੀਂ ਯੂਸੀ ਨੂੰ ਵੈਸੇ ਵੀ ਸਾਇਆ ਵਾ ਚੜੇਲਾਂ ਚੜੂਲਾਂ ਨੇ ਮਾਰਿਆ ਇਹ ਵੀ ਤਾਂ ਦੱਸਣਾ ਸੀ ਨਾ ਉਹਨਾਂ ਨੂੰ ਕਿ ਉਹਨਾਂ ਨੇ ਮਾਰਿਆ ਕਿ ਨਹੀਂ ਮੈਂ ਕਿਹਾ ਯੂਸੀ ਨੂੰ ਸਾਇਆ ਵਾ ਇੱਥੋਂ ਮੈਨੂੰ ਚੜੇਲਾਂ ਲੈ ਗਈਆਂ ਵਾ ਉਹ ਵੀ ਮੈਨੂੰ ਛੱਡ ਗਈਆਂ ਤੁਸੀਂ ਨਾ ਟੈਨਸ਼ਨ ਲਵੋ ਤੁਹਾਡੇ ਲਈ ਮੈਂ ਖੜਾ ਸਾਹ ਜੀ ਦਿਨ ਅਗਲੇ ਤੁਰ ਪਏ ਅੱਛਾ ਕੰਪੇਨ ਹੋ ਰਹੀ ਤੜਾ ਤੜ ਤੇ ਮੈਂ ਵੀ ਲੋਕਾਂ ਨੂੰ ਤਬਲੀਗ ਕਰ ਰਿਹਾ ਕਿ ਵੋਟ ਮਿਲੋ ਤਬਲੀਗ ਨਹੀਂ ਹੁੰਦੀ ਮਾਮਾ ਤਬਲੀਗ ਦੂਜੀ ਹੁੰਦੀ ਆ ਕੰਪੇਨ ਕਰ ਰਿਹਾ ਤੂੰ ਲੋਕਾਂ ਨੂੰ ਵੋਟ ਮੰਗ ਰਿਹਾ ਬਾਬਾ ਜੀ ਮੈਂ ਮੇਰਾ ਇੱਕ ਹੱਥ ਤਾਂ ਨਾ ਇੱਥੇ ਹੀ ਰਹਿ ਗਿਆ ਵੋਟ ਮੰਗ ਮੰਗ ਕੇ ਮੈਂ ਕਿਹਾ ਇਹਨੂੰ ਤਾਂ ਥੱਲੇ ਕਰ ਇੱਥੇ ਪਿਸਤੌਲ ਹੁੰਦੇ ਸੀ ਅੱਛਾ ਸਵਾਲ ਹੈ ਇੱਕ ਉਸਤਾਦ ਜੀ ਹਾਂਜੀ ਇਹ ਯੂਸੀ ਸਾਹਿਬ ਨੇ ਇਹ ਤੇ ਦੱਸਿਆ ਨੀ ਵੀ ਕਿਹੜੀ ਸੀਟ ਤੋਂ ਲੜਨ ਦੇ ਸਾਨੂੰ ਕਿਹੜੀ ਸੀਟ ਤੋਂ ਲੜਨ ਦੇ ਆ ਸਾਂ ਯਾਰ ਸਭ ਤੋਂ ਵੱਡੀ ਸੀ ਜਿਹੜੇ ਹਰ ਪਾਸੇ ਦੀ ਸੇਵਾ ਕਰਨ ਦਾ ਪਤਾ ਹੁੰਦਾ ਵਾ ਵਾਧੇ ਘਾਟੇ ਦਾ ਰੇਟਾਂ ਦਾ ਵੀ ਪਤਾ ਹੁੰਦਾ ਸਭ ਤੋਂ ਵੱਡੀ ਸੀ ਨਹੀਂ ਨਹੀਂ ਉਹ ਜਿਹੜੀ ਹੁੰਦੀ ਆ ਉਹ ਲੇਬਰ ਕੌਂਸਲਰ ਵਾਲੀ ਜਿਹੜੀ ਸਭ ਤੋਂ ਵੱਡੀ ਸੀਟ ਜਿਹੜੀ ਕੁਛ ਨਾ ਕਿਉਂ ਕੁਛ ਨਾ ਕਿਉਂ ਉਹਦੇ ਲਈ ਵੱਡੀ ਆ ਅੱਛਾ ਫੇਰ ਸਾਹ ਜੀ ਅੱਲਾ ਦੀ ਕਰਨੀ ਕੀ ਹੋਈ ਕੀ ਕੁਛ ਨੀ ਵੀਰੇ ਤੈਨੂੰ ਨੀ ਦੱਸਣਾ ਤਰਸ ਜ਼ਰਾ ਹਰ ਪਾਸੇ ਧੁੰਮ ਮਚੀ ਹੋਈ ਤੇ ਯੂਸੀ ਨੇ ਨਾ ਲੇਬਰ ਕੌਂਸਲਰ ਦਾ ਇਲੈਕਸ਼ਨ ਯੂਸੀ ਦਾ ਹੀ ਆ ਸਾਹ ਜੀ ਬਿਲਕੁਲ ਦਿਨ ਲਾਗੇ ਆ ਗਏ ਤੇ ਫੌਜਾਂ ਵੀ ਪਹੁੰਚ ਗਈਆਂ ਸੰਦੂਕੜੀਆਂ ਲੈ ਕੇ ਰੋਟੀ ਕਪੜਾ ਔਰ ਮਕਾਨ ਯੂਸੀ ਜ਼ਿੰਦਾਬਾਦ ਇਨਸਾਨ ਕਾਫੀ ਵੀ ਤਾਂ ਸਿੱਧਾ ਕਰਨਾ ਅੱਛਾ ਜੀ ਚੜਿਆ ਪਿਆ ਦਿਮਾਗ ਨੂੰ ਜਿਹੜਾ ਸੀ ਨਾ ਪਰਲੀ ਸਾਈਡ ਤੇ ਉਹਦਾ ਪਕਵਾਨ ਸੈਂਟਰ ਵੀ ਆਪਣਾ ਸੀ ਉੱਥੋਂ ਬਰਿਆਨੀਆਂ ਪੱਕ ਪੱਕ ਲੋਕਾਂ ਨੂੰ ਖਵਾ ਰਿਹਾ ਉਹ ਜਿਹੜਾ ਬੰਦਾ ਦੂਸਰਾ ਤੇ ਵਿੱਚ ਵਿੱਚ ਮੇਰੇ ਨੂੰ ਭੁੱਖ ਲੱਗੀ ਨੀ ਸੀ ਮੈਂ ਵੀ ਜਾ ਕੇ ਖਾ ਆਉਣੀ ਮੂਲ ਰੇਟ ਦੇ ਆਹੋ ਮੇਰੇ ਨਾਲ ਤਾਂ ਸਿਰਫ ਚਾਹ ਵੀ ਨੀ ਸੀ ਸਹੀ ਤਰ੍ਹਾਂ ਹੈਗੀ ਮੈਂ ਮਾੜਾ ਬੰਦਾ ਸੀ ਨਹੀਂ ਨਹੀਂ ਸਹੀ ਗੱਲ ਆ ਅੱਛਾ ਹੁਣ ਨਾ ਉਸਤਾਦ ਜੀ ਹੁਣ ਜਿਹੜੀ ਪਬਲਿਕ ਤੇਰੇ ਨਾਲ ਆ ਤਿੰਨ ਦਿਨ ਰਹਿ ਗਏ ਇਲੈਕਸ਼ਨਾਂ ਚ ਓਏ ਹੋਏ ਤੇ ਦੁਨੀਆਂ ਚੜੀ ਹੋਈ ਹੈ ਕਿ ਯੂਸੀ ਯੂਸੀ ਹਰ ਪਾਸੇ ਤੇ ਉਸਤਾਦ ਜੀ ਉਹਦੇ ਫੋਨ ਆਉਣੇ ਸ਼ੁਰੂ ਹੋ ਗਏ ਅੱਛਾ ਉਹਨੇ ਕਿਹਾ ਹਾਲੇ ਵੀ ਤੈਨੂੰ ਮੌਕਾ ਹੀ ਉਦਣ ਮੈਂ ਤੈਨੂੰ 10 ਲੱਖ ਦਿੰਦਾ ਸੀ ਅੱਜ ਮੈਂ ਤੈਨੂੰ 5 ਲੱਖ ਦਿੰਦਾ ਹੀ ਬਹਿ ਜਾ ਚੰਗਾ ਰਹਿ ਗਿਆ ਨਾਲ ਇਹ ਕਹੀ ਜਾਵੇ ਉਹ 10 ਲੱਖ ਤੇ ਟੋਪੀ ਵਾਲਾ ਬੁਰਖਾ ਮੁੜਦਾ ਹੀ ਨੀ ਹੈਗਾ ਮੈਂ ਗੱਲ ਕੋਈ ਕਰਨ ਡਿਆ ਚੱਲ ਅੱਛਾ ਫੇਰ ਉਸਤਾਦ ਜੀ ਮੈਂ ਸੋਚਣ ਲੱਗ ਪਿਆ ਮੈਂ ਕਿਹਾ ਯਾਰ ਇਹਨੇ 5 ਲੱਖ ਘਟਾ ਦਿੱਤਾ ਇਹਨੂੰ ਚਾਹੀਦਾ ਸੀ 15 ਕਹਿੰਦਾ ਹਾਂ ਹੁਣ ਸਮਝ ਆਈ ਗੱਲ ਫੇਰ ਉਸਤਾਦ ਜੀ ਜਦੋਂ ਮੈਂ ਆਹ ਗੱਲ ਸੋਚੀ ਨਾ ਮੈਂ ਕਿਹਾ ਯੂਸੀ 5 ਫੜ ਲਾ ਫਿਰ ਮੈਂ 5 ਫੜ ਕੇ ਜਦੋਂ ਮੈਂ ਆਪਣਾ ਜ਼ਮੀਰ ਦੇਖਿਆ ਲੋਕਾਂ ਦੀ ਚਾਹਤ ਦੇਖੀ ਮੈਂ ਕਿਹਾ ਲਾਨਤ ਪਾ 5 ਲੱਖ ਤੇ ਸਹੀ ਗੱਲ ਆ ਸਹੀ ਗੱਲ ਇੱਜ਼ਤ ਨਾਲੋਂ ਕਿਹੜੀ ਸ਼ੈ ਚੰਗੀ ਸਹੀ ਗੱਲ ਤੂੰ ਇੱਕ ਸਿਆਸਤਦਾਨ ਨਹੀਂ ਤੂੰ ਇੱਕ ਪਾਕਿਸਤਾਨੀ ਆ ਅੱਛਾ ਦਿਲ ਨੇ ਧਈਆ ਕਰ ਲਿਆ ਮੈਂ ਕਿਹਾ ਨਹੀਂ ਓਏ ਯੂਸੀ ਖੜਾ ਹੀ ਆ ਇਲੈਕਸ਼ਨ ਤੇ ਕੋਈ ਤੇਰਾ 5 ਨਹੀਂ ਚਾਹੀਦਾ ਤੂੰ ਜ਼ਮੀਰ ਤੇ ਲਾਨਤ ਪਾਤੀ ਹਾਂ ਤੇਰੇ ਤੇ ਪਾਤੀ ਮੈਂ ਅੱਛਾ ਫੇਰ ਬਾਦਸ਼ਾਹ ਦੂਸਰਾ ਦਿਨ ਗੁਜ਼ਰਿਆ ਵਾ ਅੱਛਾ ਤੇ ਜਿਹੜੇ ਮੇਰੇ ਨਾਲ ਸੀ ਨਾ ਜੀ ਉਹ ਮੇਰੇ ਤੋਂ ਨਾ ਕੁਛ ਕੁਛ ਪਰਾ ਰਹਿਣ ਲੱਗ ਪਏ ਤੇ ਕੁਛ ਕੁਛ ਮੇਰੇ ਨਾਲ ਯਾਨੀ ਕਿ ਜਲਸੇ ਟਾਈਮ ਮੇਰੇ ਨਾਲ ਵੈਸੇ ਗੈਪ ਵੈਸੇ ਗੈਪ ਤੇ ਯੂਸੀ ਇਕੱਲੇ ਬੈਠ ਕੇ ਸਿਗਰਟ ਪੀਣ ਡਿਆ ਬੈਠਾ ਉਹ ਆ ਹੀ ਨਹੀਂ ਰਹੇ ਯੂਸੀ ਤਬੀਅਤ ਤੋਂ ਜਿੱਤਿਆ ਪਿਆ ਵਾ ਮੇਰੇ ਜ਼ਿਹਨ ਦੇ ਵਿੱਚ ਪੱਕਾ ਹੋ ਗਿਆ ਕਿ ਜਿੱਤ ਯੂਸੀ ਦੀ ਆ ਯੂਸੀ ਦੀ ਠੀਕ ਹੈ ਸਾਹ ਜੀ ਆਖਰਲਾ ਦਿਨ ਇਲੈਕਸ਼ਨ ਦਾ ਦਿਨ ਚੜ ਗਿਆ ਐਲਾਨ ਹੋ ਗਿਆ ਕਿ ਸੁਬਹ 8 ਵਜੇ ਵੋਟ ਪੈਣੇ ਆ ਜੀ ਤੇ 6 ਵਜੇ ਮੈਨੂੰ ਫੋਨ ਆਉਣ ਡਿਆ ਕਿ ਰੁਪਈਆ 1 ਲੱਖ ਲੈ ਲਾ ਤੇ ਵੋਟ ਸਾਰੇ ਪਵਾ ਕੇ ਤੇ ਮੇਰੇ ਹੱਕ ਚ ਬਹਿ ਜਾ ਮੈਂ ਕਿਹਾ ਤੂੰ 5 ਲੱਖ 10 ਲੱਖ 10 ਲੱਖ ਹੁਣ 1 ਲੱਖ ਮੈਂ 10 ਨੀ ਮੰਨਿਆ 5 ਨੀ ਮੰਨਿਆ ਤੇ 1 ਲੱਖ ਚ ਮੈਂ ਮੰਨ ਜੂ ਕਹਿੰਦਾ ਮੈਂ ਤੈਨੂੰ ਕਹਿਣ ਡਿਆ ਹਾਲੇ ਵੀ ਮੌਕਾ ਹੀ ਬਹਿ ਜਾ 1 ਲੱਖ ਰੁਪਈਆ ਬੜਾ ਹੁੰਦਾ ਯੂਸੀ ਮੈਂ ਕਿਹਾ ਯੂਸੀ ਨੇ 1 ਲੱਖ ਹੀ ਦੇਖੇ ਮਾਲਾ ਖੈਰ ਅੱਛਾ ਅੱਛਾ ਹਾਂਜੀ ਅੱਲਾ ਦੀ ਕਰਨੀ ਐਸੀ ਹੋਈ ਦਿਨ ਤਾਂ ਚੜਾ ਸ਼ੁਰੂ ਓਕੇ 8 ਵਜ ਗਏ ਅੱਠ ਵਜ ਗਏ ਤੇ ਉਸਤਾਦ ਜੀ ਜਦੋਂ ਇਧਰੋਂ
ਪੂਰਾ ਟਾਈਮ ਹੋ ਗਿਆ ਨਾ ਤੇ ਸਾਰੀ ਪੌਲਗ ਹੀ ਜੂਸੀ ਨਾਲ ਭਰੀ ਹੋਈ ਪਬਲਿਕ ਨਾ ਪਬਲਿਕ ਸਦੂਕੜੀ ਲੋਕੀ ਲੱਭਦੇ ਫਿਰਨਗੇ ਜੂਸੀ ਨੂੰ ਵੋਟ ਪਾਉਣਾ ਮੈਂ ਕਹਿੰਦਾ ਘੰਟਾ ਦੋ ਘੰਟੇ ਆਪਸ ਚ ਵੱਜੇ ਕਿ ਮੈਂ ਵੋਟ ਪਾਉਣਾ ਉਹ ਕਹਿੰਦਾ ਮੈਂ ਪਾਉਣਾ ਉਹ ਕਹਿੰਦਾ ਮੈਂ ਪਾਉਣਾ ਉਸਤਾਦ ਜੀ ਤੋਂ ਇੰਝ ਕਰਕੇ ਸੰਨਾਟਾ ਪਿਆ ਨਾ ਤੇ ਇੱਕ ਐਲਾਨ ਜਿਹਾ ਹੋਇਆ ਦੁਸ਼ਮਣਾਂ ਨੇ ਐਲਾਨ ਕੀਤਾ ਉਧਰ ਮੁਖਾਲਫਾਂ ਨੇ ਉਹਨਾਂ ਨੇ ਐਲਾਨ ਕੀਤਾ ਕਿ ਫ੍ਰੀ ਵੋਟ ਦਾ ₹1,000 ਜਿਹੜਾ ਉਹਨਾਂ ਨੂੰ ਪਾਵੇ ਜਿਹੜਾ ਸਾਨੂੰ ਵੋਟ ਪਾਏਗਾ ਉਹ ₹1,000 ਲੈ ਜਾਏ ਉਹ ਤੇਰੇ ਵਾਲੇ ਬੰਦੇ ਤੇ ਨਹੀਂ ਹਿੱਲੇ ਹੋਣੇ ਕੋਈ ਲਓ ਉਸਤਾਦ ਜੀ ਮੈਂ ਇੰਜ ਕਰਕੇ ਮੂੰਹ ਮਲਿਆ ਵਾ ਜਦੋਂ ਮੈਂ ਅੱਖਾਂ ਖੋਲੀਆਂ ਯੂਸੀ ਦਾ ਸਾਰਾ ਹੀ ਪੋਲਮ ਖਾਲੀ ਕੁੱਲੀ ਸਦੂਕੜੀ ਪਈ ਉੱਥੇ ਕੋਈ ਬੰਦਾ ਨਹੀਂ ਤੇ ਵੋਟ ਪਾ ਗਏ ਹੋਣੇ ਤੇ ਤੂੰ ਫਿਰ ਆਪਣਾ ਤੇ ਪਾਉਣਾ ਸੀ ਨਾ ਨਹੀਂ ਮੈਂ ਵੀ ₹1,000 ਲੈਣ ਤੁਰ ਪਿਆ ਸੀ ਸਦੂਕੜੀ ਮੇਰੀ ਖਾਲੀ ਤੇ ਸਾਰੇ ਹੀ ਉਧਰ ਵੋਟ ਪਾਉਣ ਡਿਆ ਤੇ ਜਦੋਂ ਮੈਂ ਦੇਖਿਆ ਕੋਈ ਹਜ਼ਾਰ ਲੈ ਕੇ ਆਉਣ ਡਿਆ ਕੋਈ ਜੇਬ ਚ ਪਾਉਣ ਡਿਆ ਤੇ ਮੈਂ ਉਹਨਾਂ ਦੇ ਉਹ ਯਾਰ ਉਹਨਾਂ ਨੂੰ ਛੱਡਦਾ ਤੂੰ ਆਪਣਾ ਤੇ ਹਜ਼ਾਰ ਵੋਟ ਪਾਉਂਦਾ ਅੱਗੇ ਹੋ ਕੇ ਮੈਂ ਫੇਰ ਕਿਹਾ ਮੈਂ ਕਿਹਾ ਚੱਲ ਯੂਸੀ ਤੂੰ ਵੀ ਫੜ ਹਜ਼ਾਰ ਇੱਧਰ ਨੂੰ ਚੱਲ ਮੈਂ ਉਹਨੂੰ ਉਸਤਾਦ ਜੀ ਮੁਖਾਲਫ ਨੂੰ ਕੀਤਾ ਫੋਨ ਪਰੇਸ਼ਾਨੀ ਚ ਮੈਂ ਕਿਹਾ ਇਹਨਾਂ ਨੇ ਤਾਂ ਹੁਣ ਗੇੜਾ ਦੇਤਾ ਉਹਨੂੰ ਦਈਏ ਮੈਂ ਕਿਹਾ ਹੈਲੋ ਵੱਡੀ ਸੀਟ ਤੋਂ ਲੇਬਰ ਕੌਂਸਲਰ ਬੋਲ ਰਿਹਾ ਕਹਿੰਦਾ ਯੂਸੀ ਮੈਂ ਪਛਾਣ ਲਿਆ ਮੈਂ ਕਿਹਾ ਤੂੰ 10 ਲੱਖ ਦੀ ਗੱਲ ਕਰਨ ਡਿਆ ਸੀ ਕਹਿੰਦਾ ਉਦੋਂ ਕਰ ਰਿਹਾ ਸੀ ਮੈਂ ਕਿਹਾ ਫਿਰ ਤੂੰ 5 ਦੀ ਵੀ ਗੱਲ ਕੀਤੀ ਆ ਉਹ ਵੀ ਉਹਨੇ ਕਿਹਾ ਮੈਂ ਉਦੋਂ ਕੀਤੀ ਕਹਿੰਦਾ ਉਹ ਵੀ ਮੈਂ ਉਦੋਂ ਹੀ ਕੀਤੀ ਸੀ ਮੈਂ ਕਿਹਾ ਦੇਖ ਲਾ ਦੋਸਤਾ ਮਾੜੀ ਕਰ ਰਿਹਾ ਤੂੰ 1 ਲੱਖ ਦੀ ਵੀ ਗੱਲ ਕੀਤੀ ਸੀ ਕਹਿੰਦਾ ਬਿਲਕੁਲ ਮੈਂ ਐਂਡ ਤੇ ਕੀਤੀ ਸੀ ਦੇਖਾਂ ਕੀ ਤੇ ਮੈਂ ਕਹਿੰਦਾ ਤਾਂ ਰਿਹਾ ਮੈਂ ਪਛਤਾਏਗਾ ਮੈਂ ਕਿਹਾ ਅੱਛਾ ਸੁਣ ਕਿੱਦਾਂ ਵਾ ਕਿ ਸਾਰੇ ਵੋਟ ਪਾਉਣ ਚਲੇ ਗਏ ਸਭ ਨੇ ਪੈਸੇ ਲੈ ਲਏ ਮੈਂ ਰਹਿ ਗਿਆ ਵਾ ₹1,000 ਮੈਨੂੰ ਵੀ ਭੇਜ ਮੈਂ ਵੀ ਵੋਟ ਤੈਨੂੰ ਦਵਾਂ ਤੇ ਉਹ ਬਾਵਾ ਜੀ ਅੱਗੇ ਮੈਨੂੰ ਕਹਿੰਦਾ ਤੇਰਾ ਕੀ ਪਤਾ ਤੂੰ ਵੋਟ ਪਾਵੇ ਨਾ ਪਵੇ ਮੈਂ ਕਿਹਾ ਯੂਸੀ ਦੀ ਜ਼ੁਬਾਨ ਆ ਕਹਿੰਦਾ ਅੱਗੇ ਸਾਡੀ ਜ਼ੁਬਾਨ ਸੀ ਸਾਹ ਜੀ ਮੈਂ ਕਿਹਾ ਉਹਨੂੰ ਕਿਹਾ ਮੈਂ ਕਿਹਾ ₹1,000 ਕਲਾ ਤੇ ਮੈਂ ਵੀ ਵੋਟ ਤੈਨੂੰ ਪਾ ਦਿੰਦਾ ਕਹਿੰਦਾ ਨਹੀਂ ਰੁਪਈਆ ਤੈਨੂੰ ਦੇਵਾਂਗਾ 600 ਉਹ ਵੀ ਆਪਣੀ ਮਾਂ ਦੀ ਕਸਮ ਖਾ ਇੱਥੇ ਆਣ ਕੇ ਕਿ ਤੂੰ ਵੋਟ ਮੈਨੂੰ ਪਾਏਗਾ ਵਾਹ ਯਾਰ ਕਿਆ ਕੀ ਦੁਸ਼ਮਣੀ ਚੱਲ ਰਹੀ ਹੈ ਦੋ ਕੈਂਡੀਡੇਟ ਆਪਸ ਚ ਕੀ ਖੈ ਬਖਾਈ ਚ ਪਏ ਬੜਾ ਮੁਕਾਬਲਾ ਭਖਿਆ ਹੋ ਗਿਆ ਫੁੱਲ ਮੁਕਾਬਲਾ ਐਂਡ ਤੇ ਹੋਇਆ ਵੀ ਕੋਈ ਪਤਾ ਨੀ ਕਿਹੜਾ ਉਹੀ ਜਿੱਤ ਜਾਵੇ ਕੱਲਾ ਸਾਡੀ ਟੋਕਰੀ ਤਾਂ ਰਹਿ ਗਈ ਆ ਤੁਸੀਂ ਜਿੱਤ ਗਏ ਉਹਨੇ ਉਸਤਾਦ ਜੀ 600 ਵੀ ਨੀ ਦਿੱਤਾ ਉਹ ਚ 500 ਦਿੱਤਾ ਕਹਿੰਦਾ ₹100 ਤੇਰੀ ਬਦਮਾਸ਼ੀ ਮੈਂ ਸਾਰੀ ਰੱਖ ਲਈ ਜਿੰਨੇ ਤੂੰ ਮੇਰੇ ਫੋਨ ਕਰਾਏ ਨਾ 100 ਉਹ ਕੱਟ ਤੇ ₹500 ਫੜ ਚੱਲ ਘਰ ਨੂੰ ਅੱਜ ਤੋਂ ਬਾਅਦ ਮੇਰੇ ਮੁਕਾਬਲੇ ਤੇ ਨੀ ਖੜੇ ਹੋਣਾ ਜਦੋਂ ਮੈਂ ਨਾ ਉਹਨੇ ਮੈਨੂੰ ₹500 ਦਿੱਤਾ ਮੈਂ ਮਾਯੂਸ ਹੋ ਕੇ ਆਪਣੀ ਗਲੀ ਚ ਆ ਗਿਆ ਬੜਾ ਮੈਂ ਨਾ ਬਰਹਮ ਜਿਹਾ ਹੋਇਆ ਅੱਖਾਂ ਚ ਆਂਸੂ ਮੇਰੇ ਟੈਨਸ਼ਨ ਮੈਨੂੰ ਬੜੀ ਇਸ ਗੱਲ ਦੀ ਤੇ ਤੈਨੂੰ ਖਿੱਚ ਵੀ ਬੜੀ ਹੋਣੀ ਹੈ ਤੇ ਚੌਕੀਦਾਰ ਨਾ 12 ਵਜੇ ਸੀਟੀ ਮਾਰਨ ਲਈ ਉਹੀ ਜਿਹਨੂੰ ਤੂੰ ਸਵਾਗ ਗਿਆ ਸਵਾਗ ਪੈਂਦੀ ਸੱਟੇ ਮੇਰੀ ਮੰਜੀ ਤੇ ਬਹਿਣ ਲੱਗਾ ਮੈਂ ਕਿਹਾ ਚੱਲ 100 ਲੈਣਾ ਮਹੀਨੇ ਦਾ ਚੱਲ ਲਾ ਚੱਕਰ ਆਪੇ ਸੀਟੀਆਂ ਮਾਰ ਚੱਲ ਦੌੜ ਅੱਛਾ ਬਦਲੇ ਸ਼ੁਰੂ ਕਰ ਹਾਂ ਉਹ ਤਾਂ ਬੜਾ ਸ਼ਰਮਿੰਦਾ ਹੋ ਕੇ ਗਿਆ ਵੀ ਅੱਜ ਯੂਸੀ ਨੂੰ ਕੀ ਹੋ ਗਿਆ ਫਿਰ ਬੱਸ ਤੇ ਕੇਕ ਹੀ ਮੈਂ ਬੱਚੇ ਜਿਹਨਾਂ ਦੇ ਬੱਚੇ ਸਕੂਲੇ ਛੱਡਣ ਜਾਣਾ ਸੀ ਲੈਣ ਜਾਣਾ ਸੀ ਉਹਨਾਂ ਦੇ ਬੇਟਾਈਮੇ ਬੱਚੇ ਮੈਂ ਛੱਡ ਆਇਆ ਸਕੂਲੇ ਹਾਂ ਕੋਈ ਟਾਈਮ ਹੀ ਨਹੀਂ ਸਕੂਲ ਖੁੱਲਿਆ ਵੀ ਨਹੀਂ ਮੈਂ ਕੰਧ ਟਪਾ ਕੇ ਅੰਦਰ ਸਿੱਟੇ ਬੱਚੇ ਉਹਨਾਂ ਦੇ ਉਹ ਮੈਨੂੰ ਕਹਿਣ ਸਾਡੇ ਬੱਚੇ ਮੈਂ ਕਿਹਾ ਆਪੇ ਲਿਆਓ ਜਾ ਅੱਛਾ ਫਿਰ ਉਹ ਫਿਰ ਮੈਂ ਬਾਬੇ ਦਾ ਬੂਹਾ ਖੜਕਾਇਆ ਮੈਂ ਉਹਨੇ ਤਾਂ ਆਪਣੇ ਮੰਜੇ ਤੋਂ ਉੱਠ ਲੱਗੇ ਹੱਥੂ ਛੇੜਿਆ ਸੀ ਮੈਂ ਘਰੋਂ ਹੀ ਹੱਥੂ ਛੇੜ ਲਿਆ ਜਾ ਕੇ ਮੈਂ ਦਰਵਾਜ਼ਾ ਖੜਕਾਇਆ ਕਹਿੰਦਾ ਹਾਂ ਮੈਂ ਕਿਹਾ ਥੂ ਤੇਰਾ ਵੋਟ ਵੀ ਨੀ ਚਾਹੀਦਾ ਤੂੰ ਵੀ ਨੀ ਚਾਹੀਦਾ ਉਹ ਬੁੱਢੀ ਦਾ ਮੈਂ ਜਾ ਕੇ ਬੂਹਾ ਖੜਕਾਇਆ ਜਿਹਨੇ ਮੈਨੂੰ 2 ਰੋਟੀਆਂ ਦੇ ਕਲੇਜੀ ਪਾ ਕੇ ਮੈਂ ਕਿਹਾ ਫਿਰ ਸਾਲਣ ਬਣਾਇਆ ਫਿੱਕੀਏ ਰੱਜ ਕੇ ਇਹ ਕਿਹਾ ਸਾਲਣ ਲਈ ਫਿਰ ਜੇ ਤੂੰ ਬਸੀਟਣੀ ਉਸ ਗਲੀ ਚ ਵੜਿਆ ਮੈਂ ਕਿਹੜੀ ਚ ਜਿਹ ਚ ਲੈਨ ਖੋਲੀ ਸੀ ਮੈਂ
पहुंचे टंगे हुए जा रहा है यूसी साहब गटर साढ़े बंद हो गए मैं उधर ही जिधर हजार ले आ बा इधर कोई नहीं इधर तो यूसी दी चाह नहीं पीती है नहीं मेरे ना तू बुला सी जिहड़ा मैं खा गया मरे अच्छा उस्ताद जी जिन्हां दे मैं कूड़े चुके सी पैंपर रात नूं मैं 10-12 कुत्ते लै कुत्तियां दे मूंह च पैंपर दे बूहे मूहरे सिट के आया सारा कूड़ा उन्हां दे गले च इंज खिला रहा जिहड़ा कोई हिसाब नहीं आप तगारियां भर भर सिटियां मैं जिदा बर्ताव किया खुदा दी राह ते तुसी किते दी खिदमत करनी है ओ जिहड़े अगले सी उन्हां ने क्यों वसा के मारिया इहनूं तंग बिलकुल यूसी सही किया जो महला जिदा है मैं छड़ के मैं इस बाद यूसी सिर्फ बदमाशी करेगा इलेक्शन नहीं लड़ेगा इलेक्शन के काबल ही नहीं है डर च मेरे को ठीक रेंदे सी मेरा उन्होंने तो डर लथा वा तू वो मेरे को सौदे मंगाउन लग पे ये नहीं तू देख रहे लीडर सब तो वड्डी सीट हुंदी लेबर काउंसलर दी मेरे को तेरे को हवाई नहीं 600 च वेच आया तू नहीं खड़ा तो उस सीट ते सी ना मैं हां ते खड़ जा उस मैं खड़ा रहा नहीं कोई जित जांदा किते फिर की कर लेना सी इने पाजी 9000 रुपए तनखा वा लेबर काउंसलर सब तो पहले मैं हाथ ही कैद कराउणा सी बेटे उस इलाके दा गटर अर्गे शीशे अर्गे गटर होने सी गटर अर्गे शीशे होने कासल साहब उस इलाके दे विच इक यूसी दा मुकाम बन गया सी जदों इलेक्शन ते खड़ा होण लगा सी हर पासे रौले पै गए सी बच्चे मावां दे नां रखण लग पए सी यूसी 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 मावां दे नां रखण लग पए सी यार सियाला बंदे दी मतलब मावां बच्चे दा नां रखण लग गईयां सी ओ वटा ग्रे जदों कितें बच्चा हुंदा सी ना तो उहदा नां रख दिंदे सी इहदा नां यूसी रखो हां इह तिन्नां महीनां दे विच विच दी गेम आ उस्ताद जी मैं आप इन्हों छड़िया होया मैं तो अपना किस्सा जिहड़ा मैं तुहानूं सुणा के राजी नहीं हैगा ना वह सीधे मूँह ना सुणदा सी नहीं मैं वेला कितें गौर नहीं सर मैं यूसी भाई मैं कोई गल गलत इन्हें विच बड़ी कोशिश कीती आ सिर्फ इस तो यार दोस्त बनिया वरना बाहर कोई गल नहीं कर सकता डोले डोले तेरे वधे वेटलिफ्टिंग नहीं है बीमारियां वा जे तेरे दिल च वधे किसी पंजा पा के देख ली यूसी ना जदों तेरा दिल करे हालांकि तू किड्डा मोटा ते मैं किड्डा सुक्का कंबलों नी हटना जूस पी जाने सानू 20 बंदे कुटन सादा सी नहीं घबराने अज तई बस गर्म दुध दे दियो बाद चल अल्लाह ते या किराया दे दियो वापसी दा यार ओही गल है जेडी मैं पिछले प्रोग्राम च कहया सी तेरी राती कोई नहीं जम्मिया तू फाइनल बदमाश है यूसी फाइनल एंड वाली गल नैश ना करी मेनू भी पता तू किदा जम्मिया यार भरा अच्छा यार चलो ठीक है लो जी नाज़रीन
ਕਹਾਣੀ ਤੂੰ ਖਲੋਣਾ ਤਾਂ ਇਲੈਕਸ਼ਨ ਤੇ ਕਦੀ ਅੱਗੇ ਤੋਂ ਕੋਈ ਤੇਰਾ ਜ਼ਿਹਨ ਹੈਗਾ ਕੋਈ ਨਹੀਂ ਮੁੜ ਕੇ ਮੈਂ ਇਲੈਕਸ਼ਨ ਤੇ ਖੜਾ ਹੀ ਨਹੀਂ ਮੈਂ ਕਹਿੰਦਾ ਵੱਡੀ ਸੀਟ ਤੇ ਵਜ਼ੀਰ ਆਜ਼ਮ ਲੈਵਲ ਸਦਰ ਲੈਵਲ ਤੇ ਖਲੋ ਵਜ਼ੀਰ ਆਲਾ ਉਹਦੇ ਹਿਸਾਬ ਨਾਲ ਝੋਟੀਆਂ ਨੇ ਉਹ ਲੇਬਰ ਵੱਡੀ ਸਮਝਦਾ ਲੇਬਰ ਕੌਂਸਲ ਕਿਉਂਕਿ ਉਹਦੇ ਚ ਖਿਦਮਤ ਖਲਕ ਆ ਹਾਂਜੀ ਯਾਰ ਦੇਖ ਵਜ਼ੀਰ ਆਜ਼ਮ ਬਣ ਜੂਗਾ ਛੱਤੀਗੜ੍ਹ ਦੇ ਖੜੇ ਬਲਬ ਤੂੰ ਲਾਇਆ ਸੀ ਮਹੱਲੇ ਚ ਤੂੰ ਕਹਿ ਮੈਂ ਬਲਬ ਲਾਇਆ ਸੀ ਉਸਤਾਦ ਜੀ ਬਲਬ ਸਾਰੇ ਮੈਂ ਲਾ ਲਏ ਹਨੇਰੇ ਚ ਵੱਜਦੇ ਫਿਰ ਉਹਨੂੰ ਮੈਂ ਨੀ ਕਿਸੇ ਕਿਸਮ ਦਾ ਕੋਈ ਬਕਾਇਆ ਛੱਡਿਆ ਹੀ ਨੀ ਹੈਗਾ ਮੈਂ ਸਾਰੀ ਖਿਦਮਤ ਵਾਪਸ ਲੈ ਲਈ ਉੱਥੇ ਮੁੰਡਿਆਂ ਨੂੰ ਆਪ ਵਿਕਟ ਬਣਾ ਕੇ ਦਿੱਤੀ ਸੀ ਖੇਡਣ ਲਈ ਕਸਮੇ ਰਾਤ ਨੂੰ 11 ਵਜੇ ਜਾ ਕੇ ਟਾਪੇ ਮਾਰ ਕੇ ਆਇਆ ਕਈ ਦੇ ਮੈਂ ਕਿਹਾ ਇੱਥੇ ਖੇਡਣ ਕੋਈ ਨੀ ਦੇਣਾ ਹੈਗਾ ਇਲਾਕੇ ਦਾ ਖੁਦ ਚੌਂਕੀਦਾਰ ਬਣਨਾ ਸੀ ਮੈਂ ਕਹਿਣਾ ਸੀ ਤੁਸੀਂ ਕੰਮਾਂ ਕੁਮਾਂ ਤੇ ਜਾਓ ਮੈਂ ਮਹੱਲੇ ਦੀ ਤੂੰ ਚੌਕੀਦਾਰ ਸਾਰੀ ਰਾਤ ਜਾਗਣਾ ਸੀ ਸਵੇਰੇ ਤੂੰ ਸੌਣਾ ਦਿਨੇ ਵੀ ਸੌਣਾ ਨਹੀਂ ਸੀ ਹੈਗਾ ਰਾਤ ਨੂੰ ਵੀ ਸੌਣਾ ਮੈਂ ਆਵਾਮ ਦੀ ਖਿਦਮਤ ਕਰਨੀ ਸੀ ਸਤਾ ਜੀ ਉਹ ਖਿਦਮਤ ਸੌਣਾ ਨਹੀਂ ਸੀ ਖਿਦਮਤ ਸੌਣਾ ਕਿਸ ਟਾਈਮ ਸੀ ਸੌਣਾ ਤਾਂ ਹੈ ਹੀ ਨਹੀਂ ਸੀ ਬਿਮਾਰ ਹੋ ਜਾਣਾ ਸੀ ਤੂੰ ਕਹਦੇ ਆਦਮ ਸਾਹਿਬ ਸੁਣਦੇ ਨਹੀਂ ਸੀ ਹੁੰਦੇ ਅੱਛਾ ਜੀ ਮੈਂ ਉਹਨਾਂ ਦਿਨਾਂ ਦੇ ਵਿੱਚ ਜਦੋਂ ਇਲੈਕਸ਼ਨ ਤੇ ਖੜਾ ਹੋਇਆ ਸੀ ਨਾ ਮੈਨੂੰ ਲੋਕਾਂ ਨੇ ਬੜੀਆਂ ਗੱਲਾਂ ਇੱਦਾਂ ਦੀਆਂ ਸਮਝਾਈਆਂ ਉਹਨਾਂ ਦੀਆਂ ਮਸਾਲਾਂ ਦਿੱਤੀਆਂ ਅਸਲ ਦੇ ਵੇਰੇ ਨਾ ਮੇਰੇ ਅੰਦਰ ਜਿਹੜੇ ਜ਼ਰਾਸੀਮ ਸੀ ਨਾ ਉਹ ਕਹਦੇ ਆਦਮ ਸਾਹਿਬ ਨਾਲ ਮਿਲਣ ਲੱਗ ਪਿਆ ਸੀ ਜ਼ਰਾਸੀਮ ਯਾਰ ਤੁਸੀਂ ਹੱਸ ਕੇ ਗੱਲ ਸੁਣਦੇ ਚੱਲ ਬਸ ਕਰਦੇ ਹੁਣ ਪਤਾ ਕੀ ਕਰ ਰਿਹਾ ਤੇਰੇ ਅੰਦਰ ਜ਼ਰਾ ਸੀ ਸਿਰਫ ਇਹਨੂੰ ਤੇਰਾ ਅਗਲਾ ਪ੍ਰੋਗਰਾਮ ਜ਼ਰਾ ਸੀਮ ਸੀ ਨਾ ਅੱਛਾ ਸਾਜੀ ਗੱਲ ਦੱਸੋ ਇੱਕ ਮਿੰਟ ਸਾਜੀ ਜੇ ਤੁਸੀਂ ਵਾਕਈ ਨਵਜੋਤ ਸਿੰਘ ਸਿੰਘ ਸਿੱਧੂ ਸਾਹਿਬ ਵੀ ਇਲੈਕਸ਼ਨ ਤੇ ਖਲੋਂਦੇ ਬੜੇ ਆਰਟਿਸਟ ਨੇ ਤੁਹਾਨੂੰ ਜੇ ਮੌਕਾ ਮਿਲੇ ਤੁਸੀਂ ਨਾ ਭਾਈ ਮੈਂ ਨਹੀਂ ਖਲੋਂਦਾ ਕਿਉਂ ਉਸਤਾਦ ਜੀ ਕੀ ਵਜ੍ਹਾ ਨਾ ਤੁਸੀਂ ਆਵਾਮ ਦੀ ਖਿਦਮਤ ਨਹੀਂ ਕਰਦੇ ਨਹੀਂ ਭਾਈ ਮੈਂ ਨਹੀਂ ਕਰਦਾ ਕੀ ਵਜ੍ਹਾ ਉਸਤਾਦ ਜੀ ਕੋਈ ਵਜ੍ਹਾ ਰੀਜ਼ਨ ਨਹੀਂ ਖਿਦਮਤ ਵੈਸੇ ਬੰਦਾ ਕਰ ਦੇਵੇ ਲਾ ਦੇਵੇ ਇਲੈਕਸ਼ਨ ਤੇ ਸਾਜੀ ਕਈ ਲੋਕ ਯਾਨੀ ਹੁਣ ਤੁਹਾਡਾ ਜਿੱਦਾਂ ਦਾ ਤੁਹਾਡੇ ਦੇ ਨਹੀਂ ਭਾਈ ਮੈਂ ਇਸ ਪਾਸੇ ਮੁਸ਼ਕਲ ਆ ਫਰੀਦ ਭਾਈ ਕੋਈ ਟੈਕੇ ਵਾਲਾ ਬੰਦਾ ਆ ਜਾਵੇ ਨਾ ਮੇਰੇ ਨਾਲ ਇਦਾਂ ਹਾਸਾ ਹੋਇਆ ਉਧਰੋਂ ਮੈਂ ਇਲੈਕਸ਼ਨ ਤੇ ਜਦੋਂ ਖੜਾ ਸੀ ਮੈਂ ਪੁਲੀ ਤੇ ਖੜਾ ਇੱਕ ਬੰਦੇ ਨੇ ਪਿਸਤੌਲ ਹੱਥ 'ਚ ਫੜੀ ਆ ਤੂੰ ਕਾਰ 'ਚ ਉੱਤੇ ਦੇ ਸਾਰੇ ਕਰਨ ਨੇ ਕਿਹਾ ਇੱਥੇ ਇਲੈਕਸ਼ਨ ਤੇ ਕੌਣ ਖੜਾ ਮੈਂ ਕਿਹਾ ਮੈਂ ਤਾਂ ਵੈਸੇ ਹੀ ਖੜਾ ਬੰਦਾ ਕੀ ਹੋਰ ਹੈਗਾ ਆਹੋ ਸੌ ਘਬਰਾ ਜਾਂਦਾ ਬੰਦਾ ਮੈਂ ਕਿਤੇ ਜੀਤ ਵੀ ਲੈਣੀ ਹੋਵੇ ਮੈਨੂੰ ਕਹਿੰਦਾ ਯਾਰ ਤੂੰ ਲਿਆ ਦੇ ਮੈਂ ਨੀ ਖਲੋਣਾ ਮੈਂ ਚੱਲਾ ਵਾਂ ਯਾਰ ਉਹ ਆਪਣੀ ਗੱਲ ਤੇ ਨਹੀਂ ਖਲੋਂਦੇ ਇਲੈਕਸ਼ਨ ਦੇ ਬਸ ਇਸ ਤੋਂ ਵੱਡੀ ਇਸ ਤੋਂ ਨੀਚ ਗੱਲ ਕਿਹੜੀ ਹੋਣੀ ਹੁਣ ਸਾਡੇ ਪੰਜ ਛੇ ਵਜੇ ਸੁੱਤਾ ਉੱਠਦਾ ਇਲੈਕਸ਼ਨ ਲੜਨਾ ਚਾਹੀਦਾ ਉਹ ਭਾਈ ਮੈਂ ਤੇ ਇੱਕ ਵਜੇ ਸੁੱਤਾ ਉੱਠਦਾ ਇਲੈਕਸ਼ਨ ਜਿਹਨਾਂ ਨੇ ਲੜਨਾ ਉਹ ਤਾਂ ਸੁਬਹ ਸਾਢੇ ਪੰਜ ਛੇ ਵਜੇ ਉੱਠ ਕੇ ਮਹੱਲਿਆਂ ਦੇ ਕੰਮ ਕਰਦੇ ਆ ਕਸਮ ਕੋਈ ਨੀ ਮੈਂ ਤਾਂ ਦੋ ਵਜੇ
ਭਰਾਵਾਂ ਨਾਲ ਲੜਨਗੇ ਇਲੈਕਸ਼ਨ ਲੜਨ ਆਪਣਾ ਬਹੁਤ ਖਿਆਲ ਰੱਖਣਾ, ਥੈਂਕ ਯੂ, ਲਵ ਯੂ, ਅੱਲਾ ਹਾਫਿਜ਼।